जस्टिस देख रहे तुसी, मैं केपी सिंह टू द पॉइंट विद सब का स्वागत करता है। कैप्टन अमरिंदर सिंह दे लई 2022 दा पैड़ा बड़ा औखा है, ये असी नहीं कह रहे, ये खुद कांग्रेस ही कह रहे हैं। गुप्त मीटिंगां हो रही तो उन्होंने मीटिंगां दी खबरां भी नशर हो रही, तो नशर होंदियां खबरां दे विचाले मुद्दा एको ही है, बेअदबी तो गोलीकांड तक फैसला की होना चाहिए, इंसाफ की होना चाहिए, तो इंसाफ किवें दिवाउणा चाहिए। जदों दी SIT खारज हुई है उस तो बाद हुण तिकर किन्ने दिन बीत चुके, ये सारे सवाल किए जा रहे हैं। नवजोत सिंह सिद्धू लगातार अटैक करते पे है सोशल मीडिया से, प्रताप सिंह बाजवा लगातार अटैक करते पे है, पर इस दे विचाले सारे कह रहे हैं कि इन्हां दी आपदी आपदी सियासत है, आपदी दी पॉलिटिक्स है। पर सवाल यही है कि 2022 दे विच जदों कांग्रेस मैदान में आऊगी वह किहड़े वादे पूरे किए आ, वह किहड़े रिपोर्ट कार्ड आ जिहड़े वह लैके मैदान में आएगी, ये सारे सवाल है। साडा सवाल इक्को ही है, SIT दे बहाने किहड़ी सैटिंग। हर बार ये कहा जाता है कि नवजोत सिंह सिद्धू से लगातार डिबेट हो रही है, प्रताप सिंह बाजवा से लगातार डिबेट हो रही है, कैप्टन अमरिंदर सिंह के रिपोर्ट कार्ड से लगातार डिबेट हो रही है, पर इस डिबेट के विचाले कुछ चीज़ें नवी निकल सकती हैं, वो नवी की निकल रही, असी उस सवाल रखे। सवाल असं ये पूछ रहे हैं, बेअदबी तो गोलीकांड तक पंजाब कांग्रेस पे रफड़ नवा की निकलेगा, इस सवाल से बहस करा। पैनल साडा मौजूद है, उन्होंने तेरा तारुफ करा रहा, मलविंदर सिंह माली पोलिटिकल कमेंटेटर ने, तो अक्सर जो भी योजा कोई रफड़ पैंता उनके बारे तिखी टिप्पणियां करते रहते हैं, लिखते रहते हैं सोशल मीडिया से, इस करके सद्या। तो माली साहब थोड़ा बहुत स्वागत है सर। अर्शप्रीत सिंह खड़ियाल ये कांग्रेस के यूथ के लीडर है, तो खड़ियाल साहब आपकी पार्टी को किवें डिफेंड कर पाते हैं, इन्होंने बड़ा औखा है। खड़ियाल साहब थोड़ा बहुत स्वागत है। हरचंद सिंह बरसठ आम आदमी पार्टी के विच ने, पर इस तो पहला ये कांग्रेस में भी रहे, बड़ा वड्डा चेहरा, तो कैप्टन अमरिंदर सिंह के बड़े नेड़े साथियों चो गिने जाते हैं, पर हुण आम आदमी पार्टी के भी वड्डी जिम्मेवारियां ना कोले बरसर साहब कोले, ते पटियाले दी सियासत ते नाल चंगी तरह पता, इस करके मतलब आम आदमी पार्टी ने बरसर साहब की जिम्मेवारी लाई है। बरसर साहब तुहाडा बहुत स्वागत है सर। धन्यवाद। अर्शजीत सिंह कलेर ये श्रोमणी अकाली दल दे बुला रहे हैं, तो कलेर साहब की पार्टी इस मुद्दे पर हमेशा नवजोत सिंह सिद्धू के विरुद्ध हमलावर रुख अख्तियार करती है, पर प्रताप सिंह बाजवा के विरुद्ध हमलावर रुख अख्तियार करती है नहीं करती, यह सवाल भी वड्डा है, इन्हां नूं समझने की कोशिश करें। कलेर साहब तुहाडा बहुत स्वागत है। सब तो पहला सवाल खड़ियाल साहब तुहानूं करना चाहुंगा। खड़ियाल साहब पहला नवजोत सिंह सिद्धू बारे कहा जा रहा है कि नवजोत सिंह सिद्धू कल्ले चलते हैं, प्रताप सिंह बाजवा का एक धड़ा हैगा, जो पंजाब कांग्रेस के प्रधान रहे उदों उन्होंने एक धड़ा आपका बना लिया सीगा, वो धड़ा हजे भी प्रताप सिंह बाजवा लई काम करता। नवजोत सिंह सिद्धू बारे कहा जा रहा है नवजोत सिंह सिद्धू कल्ले चलते हैं, किसी की नहीं सुनते, पर नवजोत सिंह सिद्धू ने भी हुण ग्रुप खड़ा करना शुरू करता। खड़ियाल साहब तकलीफ होगी कांग्रेस नूं? मैं कहना जी बिल्कुल तकलीफ नहीं होगी, ते आने वाले टाइम दे विच तुसी देखोगे। गल रही कुछ अपॉर्चुनिस्टिक जिहड़े पीपल हैगे, कुछ लोग हैगे आ, उह इदां दीआं नैगेटिव एस्पेक्ट्स हरेक पार्टी दे विच हुंदे आ, बट कांग्रेस दा रिजीम इदां दा कि वी डू नॉट डिसअलाउ इंटरनल डेमोक्रेसी एंड फ्रीडम ऑफ स्पीच एंड एक्सप्रेशन। साडे वल्लों हरेक नूं खुल्ल है, जो उहनां दा पक्ष है उह रखण, जो उहनां ने करना उह करन, जे इफ दे आर doing something for the Congress party, we accept that, we agree to that, par je koi Congress de khilaf kuch karuga then oda te sada raha hoga vakhra. Itthe main thonu ek gal specifically mention karna chahuna, jehde ajkal kafi mudde chal rahe hai ki bargadi kand de vich aa hoya oh hoya, pehli gal ta captain saab ne beforehand kehta siga ki high court de order to pehla ki no matter what happens असी सुप्रीम कोर्ट नूं अप्रोच करांगे जे एडवर्स डिसीजन आ गया। दूजी गल, सरकार ने आपदा रोल पूरा निभाया, सिट बनाई, चलान पेश हो गया सीगा दोवें केसेस दे विच, इहदे विच एग्जीक्यूटिव दा गवर्नमेंट दा रोल नहीं है, हाई कोर्ट दे ऑर्डर करके सिट जिहड़ी है कॉश होई है, ते हुण री इन्वेस्टिगेट होगा, दैट इज इट। हाउएवर दूजा केस जिहड़ा हैगा ऑन ट्रैक है, चलान हैज बीन फाइल्ड इन दैट, FIR हैज बीन फाइल्ड इन दैट, एंड दिस इज नथिंग मोर देन अ सिंपल। खड़ियाल साहब, खड़ियाल साहब, खड़ियाल साहब, खड़ियाल साहब, खड़ियाल साहब सुन लो सर, तुसीं वकील हो सर, खड़ियाल साहब तुहानूं सारी जानकारी पता है। खड़ियाल साहब हाई कोर्ट जदों इह कहिंदी नवीं SIT बना दो, तुसीं अजे तक नवीं SIT दा गठन नहीं कीता, जदों कैप्टन अमरिंदर सिंह हाई कोर्ट दे फैसले तों बाद इह गल कहण कि बादलां दा नाम चलान विच आऊगा ही, एक पास सर हाई कोर्ट यह कहती है कि SIT है जी तुम बनाओगे तो दखलदाजी नहीं होगी, दूजे पास मुख्यमंत्री साहब यह बयान देंगे, इनका सर आपस में कॉन्ट्राडिक्टरी है बयान सर। खड़ियाल साहब देखो, नंबर वन पहली गल तो सिट तो नहीं नवी बनाएगी, बिकॉज असी हाई कोर्ट के ऑर्डर चैलेंज करना सुप्रीम कोर्ट के,
ਤੇ ਰੱਬ ਸੁੱਖ ਰੱਖੇ ਇਹਨੂੰ ਅਸੀਂ ਆਰਡਰ ਨੂੰ ਟੋਪਲ ਕਰਵਾਵਾਂਗੇ ਇਹਨੂੰ ਖਾਚ ਕਰਾਵਾਂਗੇ ਖੜਿਆਲ ਸਾਹਿਬ ਇੱਕ ਮਿੰਟ ਸਰ ਸੁਣ ਲਓ ਖੜਿਆਲ ਸਾਹਿਬ ਮੈਂ ਸਰ ਤੁਹਾਡੇ ਤੁਹਾਡੇ ਜਵਾਬ ਨਾਲ ਹੀ ਅੱਗੇ ਵਧੂੰਗਾ ਖੜਿਆਲ ਸਾਹਿਬ ਤੁਹਾਡੇ ਜਵਾਬ ਨਾਲ ਹੀ ਅੱਗੇ ਵਧੂੰਗਾ ਸਰ ਅਸੀਂ ਆਪਣੇ ਦਰਸ਼ਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ ਸਰ ਤੁਸੀਂ ਐਸਆਈਟੀ ਦੇ ਨਵੇਂ ਗਠਨ ਦੇ ਲਈ ਜਿਹੜਾ ਤੁਹਾਨੂੰ ਹਾਈ ਕੋਰਟ ਨੇ ਕਿਹਾ ਤੁਸੀਂ ਉਹਨੂੰ ਚੈਲੰਜ ਕਰ ਰਹੇ ਹੋ ਸੁਪਰੀਮ ਕੋਰਟ ਸਰ ਇਹਦਾ ਸਿੰਗਲ ਜਵਾਬ ਦੇ ਦਿਓ ਕਿਰਪਾ ਕਰਕੇ ਬਿਲਕੁਲ ਅਸੀਂ ਚੈਲੰਜ ਕਰ ਰਹੇ ਹਾਂ ਐਸਆਈਟੀ ਨੂੰ ਚੈਲੰਜ ਕਰ ਰਹੇ ਹੋ ਸਰ ਜਿਹੜਾ ਇਹ ਹਾਈ ਕੋਰਟ ਦੇ ਆਰਡਰ ਨੇ ਸਿੱਟ ਨੂੰ ਕੁਐਸ਼ ਕੀਤਾ ਉਸ ਆਰਡਰ ਨੂੰ ਅਸੀਂ ਚੈਲੰਜ ਕਰਾਂਗੇ ਸੁਪਰੀਮ ਕੋਰਟ ਦੇ ਵਿੱਚ ਚਲੋ ਠੀਕ ਠੀਕ ਹੈ ਸਰ ਇੱਕ ਮਿੰਟ ਖੜਿਆਲ ਸਾਹਿਬ ਐਸਆਈਟੀ ਨਵੀਂ ਐਸਆਈਟੀ ਦੇ ਗਠਨ ਦਾ ਮਤਾ ਪਾਸ ਕੀਤਾ ਸਰ ਪੰਜਾਬ ਸਰਕਾਰ ਨੇ ਜਾਂ ਨਹੀਂ ਕੀਤਾ ਮੇਰੀ ਗੱਲ ਸੁਣੋ ਜੀ ਨੰਬਰ 1 ਮਤਾ ਪਾਸ ਹੋਣਾ ਨਾ ਹੋਣਾ ਇਜ਼ ਅ ਪਾਰਟ ਆਫ ਦਾ ਪ੍ਰੋਸੀਜਰ ਮੈਂ ਸਰ ਪਾਰਟ ਆਫ ਪ੍ਰੋਸੀਜਰ ਨਹੀਂ ਖੜਿਆਲ ਸਾਹਿਬ ਪਲੀਜ਼ ਸਰ ਆਪਾਂ ਇਦਾਂ ਨਾ ਕਰੀਏ ਨਾ ਸਰ ਤੁਸੀਂ ਬੜੇ ਸਿਆਣੇ ਬਣੇ ਸਰ ਆਪਾਂ ਇਦਾਂ ਨਾ ਕਰੀਏ ਸਰ ਤੇ ਸਾਰੇ ਤੁਹਾਡੇ ਨਾਲ ਵਕੀਲ ਹੀ ਬੈਠੇ ਹੋਏ ਆ ਸਰ ਇੱਕ ਵਾਰ ਖੜਿਆਲ ਸਾਹਿਬ ਸੁਣੋ ਦਾ ਮਾਦਾ ਰੱਖੋ ਨਾ ਸੁਣੋ ਦਾ ਮਾਦਾ ਰੱਖੋ ਖੜਿਆਲ ਸਾਹਿਬ ਸੁਣੋ ਦਾ ਮਾਦਾ ਰੱਖੋ ਪਲੀਜ਼ ਸੁਣੋ ਦਾ ਮਾਦਾ ਰੱਖੋ ਐਸਆਈਟੀ ਦਾ ਮਤਾ ਪਾਸ ਕੀਤਾ ਜਾਂ ਨਹੀਂ ਕੀਤਾ ਤੁਸੀਂ ਨਵੀਂ ਐਸਆਈਟੀ ਦਾ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਸਿੰਘ ਸਾਹਿਬ ਕਿ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਅਸੀਂ ਆਰਡਰ ਨੂੰ ਟੋਪਲ ਕਰਵਾਵਾਂਗੇ ਜੇ ਹੋਊਗਾ ਤਾਂ ਵੈਲ ਐਂਡ ਗੁੱਡ ਜੇ ਨਹੀਂ ਹੋਊਗਾ ਤਾਂ ਹਾਈ ਕੋਰਟ ਦੇ ਆਰਡਰ ਨਾਲ ਕੰਪਲਾਈ ਕੀਤਾ ਜਾਊਗਾ ਪ੍ਰੋਸੀਜਰਲ ਯੈਸ ਵੀ ਆਰ ਡੂਇੰਗ ਇਟ ਹਾਊਏਵਰ ਸਾਡੀ ਇੰਟੈਂਸ਼ਨ ਇਹ ਹੈ ਕਿ ਜਿਹੜੀ ਸਿੱਟ ਪਹਿਲਾਂ ਸੀਗੀ ਉਹੀ ਕਾਇਮ ਰਵੇ ਤੇ ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹਨੂੰ ਕੁਐਸ਼ ਕੀਤਾ ਉਹਨੂੰ ਖਾਰਜ ਕੀਤਾ ਜਾਵੇ ਅਗਲੀ ਗੱਲ ਮੈਂ ਇੱਕ ਹੋਰ ਕਰਨੀ ਚਾਹੁੰਦਾ ਦੇਖੋ ਬਰਗਾੜੀ ਕਾਂਡ ਦੇ ਵਿੱਚ ਸੁਪਰੀਮ ਕੋਰਟ ਲਾਇਰਸ ਪੰਜਾਬ ਸਰਕਾਰ ਸਪੈਸ਼ਲ ਲਿਆਉਂਦੇ ਰਹੀ ਹੈ ਖਰਚਾ ਕਰ ਕਰਕੇ ਬੈਸਟ ਆਫ ਦਾ ਲਾਇਰਸ ਵਰ ਇੰਗੇਜਡ ਖੜਿਆਲ ਸਾਹਿਬ ਖੜਿਆਲ ਤੁਹਾਡੀ ਗੱਲ ਹੋ ਗਈ ਸਰ ਤੁਹਾਡੀ ਗੱਲ ਹੋ ਗਈ ਸਰ ਮੈਂ ਵਾਪਸ ਆ ਜਾਊਂਗਾ ਸਰ ਵਾਪਸ ਆ ਜਾਊਂਗਾ ਬਰਸਰ ਸਾਹਿਬ ਤੁਸੀਂ ਸਰ ਪਟਿਆਲੇ ਬੈਠੇ ਹੋ ਅਤੇ ਪਟਿਆਲੇ ਦੀ ਸਿਆਸਤ ਹੈ ਜਿਹੜੀ ਉਹ ਇਸ ਵਕਤ ਪੂਰੇ ਪੰਜਾਬ ਦੇ ਵਿੱਚ ਮੁੱਦਾ ਬਣੀ ਹੋਈ ਹੈ ਸਰ 2017 ਤੋਂ ਪਹਿਲਾਂ ਵੀ ਸਿੱਧੂ ਹੋ ਰਹੀ ਸੀ 2022 ਤੋਂ ਪਹਿਲਾਂ ਵੀ ਸਿੱਧੂ ਹੋ ਰਹੀ ਹੈ ਸਰ ਹੋਰ ਕੋਈ ਇਸ਼ੂ ਹੀ ਹੈ ਨਹੀਂ ਸਾਡੇ ਕੋਲ ਬਰਸਰ ਸਾਹਿਬ ਸਾਡੇ ਕੋਲੇ ਸਿੱਧੂ ਕੋਈ ਇਸ਼ੂ ਨਹੀਂ ਹੈਗਾ ਪਹਿਲੀ ਗੱਲ ਮੈਂ ਕਲੀਅਰ ਕਰਾਂ ਹਾਂ ਦੂਜੀ ਗੱਲ ਜੋ ਹੁਣੇ ਕਾਂਗਰਸ ਦੇ ਬੁਲਾਰੇ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਚੈਲੰਜ ਕਰਾਂਗੇ ਇਹ ਲੋਕਾਂ ਨੂੰ ਇੱਕ ਵਾਰ ਫੇਰ ਗੁੰਮਰਾਹ ਕਰ ਰਹੇ ਨੇ ਕਿਉਂਕਿ ਜੇ ਸਿੰਗਲ ਬੈਂਚ ਨੇ ਕੋਈ ਚੀਜ਼ ਨੂੰ ਰੱਦ ਕੀਤਾ ਉਹਨੂੰ ਡਬਲ ਬੈਂਚ ਕੋਲੇ ਕਿਉਂ ਨਹੀਂ ਆਏ ਹਾਈ ਕੋਰਟ ਦੇ ਵਿੱਚ ਚੈਲੰਜ ਕਰਦੇ ਇਹਨਾਂ ਕੋਲੇ ਲੀਗਲ ਪ੍ਰੋਸੀਜਰ ਹੈ ਡਬਲ ਬੈਂਚ ਕੋਲ ਜਾਣ ਦਾ ਉਹ ਕਰਨਾ ਨਹੀਂ ਚਾਹੁੰਦੇ ਪਹਿਲੀ ਗੱਲ ਦੂਜੀ ਗੱਲ ਸਿੱਟ ਜਿਹੜੀ ਹੈਗੀ ਕੱਲੀ ਇਹ ਨੀ ਵੱਟੇ ਖਾਤੇ ਪਈ ਇਸ ਤੋਂ ਪਹਿਲਾਂ ਤੁਹਾਡੇ ਸਾਹਮਣੇ ਹਰਪ੍ਰੀਤ ਸਿੰਘ ਸਿੱਧੂ ਜਿਹੜੇ ਨਸ਼ਿਆਂ ਦੇ ਬਾਰੇ ਪੜਤਾਲ ਕਰ ਰਹੇ ਸੀ ਉਹ ਕਿੱਥੇ ਨੇ ਅੱਜ ਕੱਲ੍ਹ ਗੱਲਾਂ ਉਹ ਵੀ ਖਤਮ ਬਰਗਾੜੀ ਕਾਂਡ 2015 ਤੋਂ ਚੱਲਿਆ ਪਹਿਲਾਂ ਤਾਂ ਅਕਾਲੀ ਦਲ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜੋ ਵੀ ਉਹਨਾਂ ਦੀ ਜਸਟਿਸ ਜੋਰਾ ਸਿੰਘ ਕਮਿਸ਼ਨ ਰਿਪੋਰਟ ਬਣੀ ਜਾਂ ਉਸ ਤੋਂ ਬਾਅਦ ਜੋ ਕਾਂਗਰਸ ਨੇ ਬਣਾਈ ਕੈਪਟਨ ਅਮਰਿੰਦਰ ਸਿੰਘ ਨੇ ਓਪਨ ਉਹਨਾਂ ਦੇ ਆਡੀਓ ਤੁਹਾਨੂੰ ਵੀਡੀਓ ਨੇ ਜਿਹੜੇ ਕਹਿੰਦੇ ਸੀ ਕਿ ਮੈਨੂੰ ਪਤਾ ਹੈ ਬੇਅਦਬੀ ਕਿਹਨੇ ਕਰਾਈ ਹੈ ਮੈਂ ਬਾਦਲਾਂ ਨੂੰ ਅੰਦਰ ਸਿੱਟੂਗਾ ਅੱਜ 4.25 ਸਾਲ ਲੰਘੇ ਜੋ ਵੀ ਕੁਛ ਮਿਲੀ ਭੁਗਤ ਨਾਲ ਚੱਲ ਰਿਹਾ ਹੈ ਅਤੁਲ ਨੰਦਾ ਐਡਵੋਕੇਟ ਜਨਰਲ ਨੇ ਜਿਸ ਤਰ੍ਹਾਂ ਦਾ ਵਿਵਹਾਰ ਕੋਰਟਾਂ ਦੇ ਵਿੱਚ ਕੀਤਾ ਹੈ ਇੱਕ ਵੀ ਕੇਸ ਉਹਨਾਂ ਨੇ ਸਿਰੇ ਲਾਉਣ ਵਾਸਤੇ ਕੋਈ ਗੱਲ ਨਹੀਂ ਕੀਤੀ ਮੇਰੇ ਕਾਮਲ ਦੋਸਤ ਕਹਿ ਰਹੇ ਸੀ ਕਿ ਅਸੀਂ ਚੰਗੇ ਵਕੀਲ ਲਿਆਂਦੇ ਕਿਸ ਵਾਸਤੇ ਲਿਆਂਦੇ ਬਾਦਲਾਂ ਨੂੰ ਬਚਾਉਣ ਵਾਸਤੇ ਕਿਸ ਵਾਸਤੇ ਲਿਆਂਦੇ ਇਹ ਸਿੱਟ ਦੀ ਸਾਰੀ ਜਿਹੜੀ ਕਾਰਵਾਈ ਸੀ ਵੱਟੇ ਖਾਤੇ ਪਾਉਣ ਵਾਸਤੇ ਕੀ ਅਤੁਲ ਨੰਦਾ ਕਿਸੇ ਵੀ ਕੇਸ ਦੇ ਵਿੱਚ ਪ੍ਰੋਪਰਲੀ ਪ੍ਰੋਸੀਜਰ ਲਈ ਪੇਸ਼ ਹੋਇਆ ਕਿਸੇ ਕੇਸ ਦੇ ਵਿੱਚ ਉਹਨੇ ਫੋਲੋ ਕੀਤੇ ਜੋ ਕਾਨੂੰਨ ਕਹਿੰਦੇ ਨੇ ਸਿਰਫ ਢਿੱਲ ਦਿੱਤੀ ਗਈ ਹੈ ਇਹ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਬਿਲਕੁਲ ਇਹ ਅੱਜ ਸਪਸ਼ਟ ਹੋ ਚੁੱਕਿਆ ਹੈ ਕਿ ਤੁਸੀਂ ਜੋ ਬਰਗਾੜੀ ਕਾਂਡ ਜਾਂ ਨਸ਼ਿਆਂ ਬਾਰੇ ਸਿੱਟਾ ਬਣੀਆਂ ਨੇ ਉਹਨਾਂ ਦੇ ਵਾਸਤੇ ਕੋਈ ਸਿਰਦ ਨਹੀਂ ਹੈਗੇ ਨਾ ਤੁਸੀਂ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਸਿਰਫ ਇਸ਼ੂ ਹੋਰ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੋ ਜਿਹੜੇ ਪੰਜਾਬ ਦੇ ਲੋਕ ਬਿਲਕੁਲ ਨਹੀਂ ਹੋਣਗੇ ਚਲੋ ਮੈਂ ਇੱਕ ਛੋਟਾ ਜਿਹਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਅਕਾਲੀ ਦਲ ਦਾ ਟੇਕ ਵੀ ਲੈਣਾ ਅਤੇ ਮਾਲਵਿੰਦ ਸਿੰਘ ਮਾਲੀ ਕੋਲ ਵੀ ਜਾਵਾਂਗੇ ਪਰ ਸਵਾਲ ਇਹ ਹੈਗਾ ਵਿਧਾਇਕ ਤੋਂ ਵਜ਼ੀਰ ਤੱਕ ਨਾਰਾਜ਼ ਚੱਲਦੇ ਪਏ ਆ ਅੰਦਰ ਖਾਤੇ ਕੀ ਚੱਲਦਾ ਪਿਆ ਪੰਚਕੂਲੇ ਤੋਂ ਖਬਰ ਹੁੰਦੀ ਆ ਉੱਥੇ ਗੁਪਤ ਮੀਟਿੰਗ ਹੋਈ ਆ ਮੀਟਿੰਗ ਗੁਪਤ ਨਹੀਂ ਸੀ ਗਈ ਮੀਟਿੰਗ ਦਾ ਓਪਨ ਹੋ ਚੁੱਕੀ ਆ ਮੀਟਿੰਗ ਕਿਉਂ ਹੋ ਰਹੀ ਆ ਨਵਜੋਤ ਸਿੰਘ ਸਿੱਧੂ ਕੀ ਕਰ ਰਿਹਾ ਪ੍ਰਤਾਪ ਸਿੰਘ ਬਾਜਵਾ ਕੀ ਕਰ ਰਿਹਾ ਸਾਰੇ ਸਵਾਲ ਆ ਵਾਪਸ ਆ ਰਿਹਾ ਬੇਅਦਬੀ ਤੋਂ ਗੋਲੀਕਾਂਡ ਤੱਕ ਪੰਜਾਬ ਕਾਂਗਰਸ ਪਏ ਰੱਫੜ 'ਚ ਨਵਾਂ ਕੀ ਨਿਕਲੇਗਾ ਮਾਲੀ ਸਾਹਿਬ ਸਰ ਕੁਛ ਨਵੇਂ ਦੀ ਉਮੀਦ ਜਾਗਦੀ ਹੈ ਤੁਹਾਨੂੰ ਪਹਿਲਾਂ ਤੁਹਾਡੇ ਤੋਂ ਸਵਾਲ ਵਾਰ ਵਾਰ ਕੀਤਾ ਜਾਂਦਾ ਸੀਗਾ ਕਿ ਨਵਜੋਤ ਸਿੰਘ ਸਿੱਧੂ ਇਕੱਲੇ ਚੱਲਦੇ ਆ ਹੁਣ ਸਿੱਧੂ ਸਾਹਿਬ ਤਾਂ ਮੀਟਿੰਗਾਂ ਕਰਨ ਲੱਗ ਪਿਆ ਸਰ ਮਾਲੀ ਸਾਹਿਬ ਇਹਦਾ ਮਤਲਬ ਕੁਛ ਨਵਾਂ ਹੋਊਗਾ ਹੁਣ ਇਸ ਜੇ ਨਵਾਂ ਹੋਊਗਾ ਮਾਲੀ ਸਾਹਿਬ ਤਾਂ ਉਸ ਨਵੇਂ ਦੇ ਪਿੱਛੇ ਕੌਣ ਹੈ ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਦੋ ਤਿੰਨ ਮੁੱਦੇ ਰਲਗੱਡ ਹੋ ਰਹੇ ਨੇ ਬਹਿਸ ਦੇ ਵਿੱਚ ਜਿੱਥੋਂ ਤੱਕ ਤਾਂ ਸਿੱਟ ਦੀ ਗੱਲ ਆ ਬਰਗਾੜੀ ਦੀ ਗੱਲ ਆ ਉਹਦਾ ਤਾਂ ਜਵਾਬ ਇਹੀ ਹੈ ਯੇ ਬਤਾ ਕਾਫਲਾ ਕਿਉਂ ਲੁੱਟਾ ਹਮੇ ਰਾਹ ਜਨੋ ਸੇ ਗਰਜ ਨਹੀਂ ਤੇਰੀ ਰਹਿਬਰੀ ਕਾ ਸਵਾਲ ਹੈ
ਦੂਜੀ ਗੱਲ ਜਿਹੜੀ ਤੁਸੀਂ ਨਵਜੋਤ ਸਿੰਘ ਸਿੱਧੂ ਦੀ ਕਰਦੇ ਹੋ, ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਮੌਜੂਦਾ ਸਿਆਸੀ ਹਾਲਤ ਨੂੰ ਨਜਿੱਠਣ ਲਈ ਬੜਾ ਵੱਡਾ ਕ੍ਰਾਈਸਿਸ ਆ, ਬੜਾ ਵੱਡਾ ਸੰਕਟ ਆ। ਕੀ ਨੀਤੀ ਪਾਲਸੀ ਤੈਅ ਕੀਤੀ ਜਾਵੇ? ਇਹ ਆਮ ਆਦਮੀ ਪਾਰਟੀ 'ਚ ਵੀ ਆ, ਅਕਾਲੀ ਦਲ 'ਚ ਵੀ ਆ, ਕਾਂਗਰਸ ਦੇ ਵਿੱਚ ਵੀ ਆ। ਜਦੋਂ ਤੱਕ ਸਮੱਸਿਆ ਇਹ ਆ, ਪਹਿਲਾਂ ਵੀ ਆਪਾਂ ਕਈ ਵਾਰ ਗੱਲ ਕੀਤੀ ਆ, ਅਸੀਂ ਵਿਚਾਰ ਤੇ ਬਹਿਸ ਨਹੀਂ ਕਰਦੇ, ਅਸੀਂ ਬੰਦੇ ਤੇ ਬਹਿਸ ਕਰਦੇ ਹਾਂ। ਸਾਡੀ ਧਰਤੀ ਆ ਜਿਹੜੀ ਬਾਬੇ ਗੁਰੂ ਨਾਨਕ ਦੇ ਫਲਸਫੇ ਦੀ ਆ, ਜਿਹਨੇ ਵਿਚਾਰ ਨਾਲ ਜੁੜਿਆ, ਬੰਦੇ ਨੂੰ ਸੰਵਾਦ ਨਾਲ ਜੁੜਿਆ। ਕਾਂਗਰਸ ਪਾਰਟੀ ਦੇ ਵਿੱਚ ਇੱਕ ਵਿਚਾਰ ਚੱਲ ਰਿਹਾ, ਸੰਵਾਦ ਚੱਲ ਰਿਹਾ, ਜਿਹੜਾ ਸ਼ੁਰੂ ਹੋਇਆ ਸੀ ਬਠਿੰਡੇ ਤੋਂ, ਬੇਅਦਬੀ ਕਾਂਡ ਤੋਂ ਲੈ ਕੇ ਮੁੜ ਕੇ ਬਹਿਸ ਚੱਲੀ। ਹੁਣ ਸਮੱਸਿਆ ਇਹ ਆ, ਕਾਂਗਰਸ ਪਾਰਟੀ ਸਾਹਮਣੇ ਬਹੁਤ ਸੀਰੀਅਸ ਸਵਾਲ ਆ। ਇਹ ਤਾਂ ਚਲੋ ਬੇਅਦਬੀ ਕਾਂਡ ਵਾਲਾ ਆ ਗਿਆ, ਸਿੱਟ ਵਾਲਾ ਆ ਗਿਆ, ਮੰਨ ਲਓ ਇਹ ਨਾਂ ਵੀ ਆਉਂਦਾ ਲਮਕ ਜਾਂਦਾ, ਫਿਰ ਵੀ ਇਹ ਕ੍ਰਾਈਸਿਸ ਸੀ ਜਿਹੜਾ, ਇਹ ਸੰਕਟ ਸੀ, ਚੱਲ ਰਿਹਾ ਸੀ। ਦੋ ਵਿਚਾਰ ਨੇ, ਇੱਕ ਵਿਚਾਰ ਇਹ ਆ, ਪੰਜਾਬ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟਾਂ ਲੈਣੀਆਂ ਨੇ, ਸਾਰੀਆਂ ਪਾਰਟੀਆਂ ਨੂੰ ਇਹ ਸਵਾਲ ਸੂਟ ਕਰਦਾ। ਦੂਜੀ ਪਾਰਟੀ ਨੇ ਨਾਲੇ ਜਵਾਬ ਦੇਤਾ, ਕਈ ਜਵਾਬ ਦੇਵੋ, ਵਾਅਦੇ ਕਿਹੜੇ ਪੂਰੇ ਕੀਤੇ ਨੇ। ਤੀਜੀ ਨੇ ਜਵਾਬ ਦੇਤਾ, ਜਿਹੜੇ ਦੋਹਾਂ ਨੇ ਨਹੀਂ ਕੀਤੇ ਅਸੀਂ ਪੂਰੇ ਕਰਾਂਗੇ। ਅਸਲ ਸਮੱਸਿਆ ਜਿਹੜੀ ਪੰਜਾਬ ਦੀ, ਉਹ ਤੋਂ ਸਾਰੇ ਟਾਲਾ ਵੱਟ ਰਹੇ ਨੇ। ਉਹਨਾਂ ਨੂੰ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੇ ਟੱਚ ਕੀਤਾ, ਚਾਹੇ ਤੁਸੀਂ ਕਰਤਾਰਪੁਰ ਦੇ ਲਾਂਘੇ ਨਾਲ ਜੋੜ ਕੇ ਉਹਦੇ ਵਿਚਾਰਾਂ ਦੀ ਗੱਲ ਲੈ ਲਓ, ਚਾਹੇ ਜਿਹੜਾ ਖੇਤੀ ਸੰਕਟ ਆ ਉਹਦੇ ਬਾਰੇ ਉਹਨੇ ਵਾਰ ਵਾਰ ਕਿਹਾ ਵੀ ਇਹਦਾ ਹੱਲ ਕਿਵੇਂ ਕੀਤਾ ਜਾਣਾ ਚਾਹੀਦਾ, ਚਾਹੇ ਆ ਸਿੱਟ ਬਾਰੇ ਜਾਂ ਹੋਰ ਬਾਰੇ ਵੀ ਉਹਨਾਂ ਨੇ ਵੀ ਕਿਹਾ, 75-25 ਦੀ ਸਿਆਸਤ ਆ ਜਿਹੜੀ ਉਹ ਖਤਮ ਹੋਣੀ ਚਾਹੀਦੀ ਆ। ਇਹ ਸੰਕਟ ਕਾਂਗਰਸ ਪਾਰਟੀ 'ਚ ਉੱਭਰਨਾ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਹਿੰਦਾ ਨਵਜੋਤ ਸਿੰਘ ਸਿੱਧੂ ਆਹ ਕਰ ਰਿਹਾ, ਇਹਦੇ ਖਿਲਾਫ਼ ਬੋਲਣ ਦੀ ਲੋੜ ਆ, ਤੇ ਸੀਨੀਅਰ ਮੰਤਰੀ ਬੜੇ ਕਹਿੰਦੇ ਨੇ ਬੋਲਣ ਦੀ ਲੋੜ ਆ ਜੀ, ਸਾਨੂੰ ਕੀ ਪਤਾ ਤੁਸੀਂ ਕਦੋਂ ਉਹਨੂੰ ਡਿਨਰ ਤੇ ਸੱਦ ਲਓ, ਕਦੇ ਚਾਹ ਤੇ ਸੱਦ ਲਓ, ਸਾਨੂੰ ਕੀ ਪਤਾ, ਅਸੀਂ ਬੋਲਣ ਲੱਗ ਜਾਈਏ, ਕੱਲ੍ਹ ਨੂੰ ਤੁਹਾਨੂੰ ਡਿਨਰ ਦਾ ਸੱਦਾ, ਚਾਹ ਦਾ ਸੱਦਾ ਆ ਜਾਓ, ਆ ਜਾਣ। ਜਿਹਦੇ ਕਰਕੇ ਕੈਪਟਨ ਅਮਰਿੰਦਰ ਨੂੰ ਬੋਲਣਾ ਪਿਆ, ਪਰ ਹਾਲਾਤ ਦੀ ਸਿਤਮ ਜ਼ਰੀਫੀ ਦੇਖੋ। ਆਮ ਤੌਰ 'ਤੇ ਇਹ ਹੁੰਦਾ, ਜਦੋਂ ਬਾਦਲ ਸਾਹਿਬ ਤੇ ਟੋੜਾ ਸਾਹਿਬ ਦੀ ਲੜਾਈ ਸੀ, ਬਾਦਲ ਸਾਹਿਬ ਨਹੀਂ ਬੋਲਦੇ ਹੁੰਦੇ ਸੀ, ਉਹਨਾਂ ਦੇ ਜਿਹੜੇ ਦੂਜੇ ਫੌਜਾਂ ਸੀ ਉਹ ਮੋਰਚਾ ਖੋਲਦੀਆਂ ਹੁੰਦੀਆਂ ਸੀ। ਐਤਕੀ ਕੈਪਟਨ ਨੇ ਮੋਰਚਾ ਖੋਲਿਆ ਤੇ ਬਹੁਤ ਮੱਠਾ ਹੁੰਗਾਰਾ ਮਿਲਿਆ ਉਹਨੂੰ, ਕੋਈ ਉਦੋਂ ਬੋਲਣ ਤੋਂ ਬਾਅਦ ਵੀ ਉਸ ਤਰ੍ਹਾਂ ਨਹੀਂ ਕੋਈ ਬੋਲਿਆ, ਜਿਹਦਾ ਮਤਲਬ ਦਿਖਾਉਂਦਾ ਕਿ ਬੜੀ ਵੱਡੀ ਅਸ਼ਾਂਤੀ ਆ, ਬੜਾ ਵੱਡਾ ਗੰਭੀਰ ਸਵਾਲ ਆ ਕਿ ਅਗਲੀਆਂ ਚੋਣਾਂ ਕਾਰਗੁਜ਼ਾਰੀ ਤੇ ਲੜੀਏ ਜਾਂ ਨਵਜੋਤ ਸਿੰਘ ਸਿੱਧੂ ਦੇ ਵਿਚਾਰਾਂ ਤੇ ਲੜੀਏ। ਨਹੀਂ, ਸਿੱਧੂ ਸਾਹਿਬ ਟਾਰਗੇਟ ਹੈ ਜਾਂ ਸਿੱਧੂ ਦੇ ਵਿਚਾਰ ਟਾਰਗੇਟ ਹੈ? ਵਿਚਾਰਾਂ ਤੋਂ ਟਲਦੇ ਨੇ ਸਾਰੇ, ਕਰਤਾਰਪੁਰ ਲਾਂਘੇ ਬਾਰੇ ਕੀ ਬੋਲਣਗੇ, ਖੇਤੀ ਸੰਕਟ ਬਾਰੇ ਕੀ ਬੋਲਣਗੇ, ਵਿਚਾਰਾਂ ਤੋਂ ਟਲਦੇ ਨੇ। ਇੱਕ ਦੇਖੋ, ਦੋ ਸੋਚਾਂ ਨੇ, ਇੱਕ ਗੁਰਮੁਖਾਂ ਵਾਲੀ, ਇੱਕ ਮਨਮੁਖਤਾ ਵਾਲੀ। ਇਹਨਾਂ ਦੀ ਸੋਚ ਆ ਬੰਦੇ ਨੂੰ ਟਾਰਗੇਟ ਬਣਾਉਣਾ, ਵਿਚਾਰਾਂ ਤੋਂ ਤਾਂ ਸਾਰੇ ਟਲਦੇ ਨੇ, ਕਿਉਂਕਿ ਉਹ ਵਿਚਾਰਾਂ ਦੇ ਆਧਾਰ ਤੇ ਉਹਦੇ ਨਾਲ ਚੈਲੰਜ ਨਹੀਂ ਲੈ ਸਕਦੇ। ਸਰ, ਸਿੱਧੂ ਸਾਹਿਬ ਦੇ ਵਿਚਾਰ ਉਦੋਂ ਕਿੱਥੇ ਗਏ ਸੀ ਜਦੋਂ ਇਹ ਬੇਅਦਬੀ ਕਾਂਡ ਹੁੰਦਾ ਸਰ, ਜਦੋਂ ਇਹ ਗੋਲੀ ਕਾਂਡ ਹੁੰਦਾ? ਸਿੱਧੂ ਸਾਹਿਬ ਉਦੋਂ ਉਸ ਧਿਰ ਨਾਲ ਖੜੇ ਸੀ ਸਰ, ਜਿਨ੍ਹਾਂ ਦੀ ਸਰਕਾਰ ਸੀਗੀ। ਜਿਹੜੀ ਗੱਲ ਕੀਤੀ ਹੈ ਨਾ, ਦੇਖੋ ਹੁਣ ਇਹ ਤਿੰਨੇ ਵਕੀਲ ਨੇ ਪਾਰਟੀਆਂ ਦੇ, ਪਰ ਕਈ ਵਾਰ ਮੈਨੂੰ ਐਂ ਲੱਗਦਾ ਯਾਰ ਵਕਾਲਤ ਵਾਲੀਆਂ, ਕਿਉਂਕਿ ਅਸਲ 'ਚ ਕਰਦੇ ਨੇ ਸਿਆਸਤ, ਵਕਾਲਤ ਵੱਲ ਘੱਟ ਧਿਆਨ ਦਿੰਦੇ ਨੇ, ਸਿਆਸੀ ਹਿੱਤ 'ਚ ਕਿਹੜੀ ਗੱਲ ਆਉਂਦੀ ਆ ਉਹ ਵਰਤ ਲੈਂਦੇ ਨੇ। ਹੁਣ ਜਿਵੇਂ ਇਹ ਕਿਹਾ ਗਿਆ ਸਿੰਗਲ ਬੈਂਚ ਦੇ ਫੈਸਲੇ ਨੂੰ ਡਬਲ ਬੈਂਚ 'ਚ ਚੈਲੰਜ ਕਰੋ, ਜੋ ਮੈਨੂੰ ਅਕਲ ਆ, ਮੈਂ ਗਲਤ ਹੋ ਸਕਦਾ, ਸਿਵਲ ਦੇ ਵਿੱਚ ਇਹ ਹੋ ਸਕਦਾ, ਜਿਹੜੀ ਆਹ ਇਹਦੇ ਵਿੱਚ ਡਬਲ ਬੈਂਚ ਨਹੀਂ, ਸੁਪਰੀਮ ਕੋਰਟ 'ਚ ਜਾ ਸਕਦੇ ਨੇ ਇਹ। ਐਗਜ਼ੈਕਟਲੀ। ਦੂਜੀ ਗੱਲ ਜਿਹੜੀ ਤੁਸੀਂ ਸਵਾਲ ਇਹ ਪੁੱਛਿਆ ਉਦੋਂ ਕਿਹੜਾ ਕਿੱਥੇ ਸੀ, ਫਿਰ ਜੇ ਤਾਂ ਆਪਾਂ ਇੱਥੇ ਚੱਲਣਾ ਉਦੋਂ ਕਿਹੜਾ ਕਿੱਥੇ ਸੀ, ਇਹ ਤਾਂ ਲੜਾਈ ਇਹੀ ਲੜਨੀ ਚਾਹੁੰਦੇ ਆ। ਉਦੋਂ ਕਹੂੰ ਮੈਂ ਭਾਜਪਾ ਦੇ ਵਿੱਚ ਸੀ, ਮੈਂ ਅਕਾਲੀਆਂ ਦੇ ਖਿਲਾਫ਼ ਉਦੋਂ ਵੀ ਲੜਦਾ ਰਿਹਾ, ਮੈਂ ਬੋਲਦਾ ਰਿਹਾ, ਉਹਦੇ ਕੋਲ ਉਹਦਾ ਜਵਾਬ ਹੈ। ਮੈਂ ਜੇ ਸਿੱਧੂ ਦੇ ਅੱਜ ਦੀ ਪੋਜੀਸ਼ਨ ਨੂੰ ਠੀਕ ਹੈ ਨਾ, ਇਹਦਾ ਮਤਲਬ ਮੈਂ ਉਹਦਾ ਸਿਆਸੀ ਵਿਹਾਰ ਨੂੰ, ਕਰਦਾਰ ਨੂੰ, ਉਹਦੀ ਸੋਚ ਨੂੰ ਡਿਫੈਂਡ ਨਹੀਂ ਕਰਦਾ। ਠੀਕ, ਉਹਦੇ ਮਾਰੇ ਠੀਕ ਵੱਖਰੇ ਵਿਚਾਰ ਹੋ ਸਕਦੇ ਨੇ। ਠੀਕ ਠੀਕ ਹੈ। ਅਰਸ਼ੀ ਸਿੰਘ ਕਲੀਅਰ, ਤੁਹਾਨੂੰ ਵੀ ਇਹ ਖਬਰ ਪਤਾ ਹੈ ਕਿ ਮੀਟਿੰਗਾਂ ਹੋ ਰਹੀਆਂ ਵੱਖ ਤੌਰ 'ਤੇ, ਅਤੇ ਉਹ ਏਜੰਡਾ ਤੁਸੀਂ ਹੋ ਕਲੀਅਰ ਸਾਹਿਬ, ਇਹ ਤੁਹਾਡੇ ਏਜੰਡੇ ਕਰਕੇ ਕਾਂਗਰਸ ਫੁੱਟ ਪੈ ਰਹੀ ਹੈ? ਕੇਪੀ ਜੀ, ਗੱਲ ਇਹ ਹੈਗੀ ਹੈ ਕਿ ਕਾਂਗਰਸ ਦੇ ਵਿੱਚ ਇਸ ਟਾਈਮ ਐਡੀ ਵੱਡੀ ਅਸ਼ਾਂਤੀ ਹੈ, ਉਹਦੇ ਕਾਰਨ ਨੇ, ਕਾਰਨ ਇਹ ਨੇ ਕਿ ਜੋ ਵਾਅਦੇ ਕੀਤੇ ਸੀ ਲੰਬੇ ਚੌੜੇ, ਔਰ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ, ਔਰ ਨਾਨਕ ਨਾਮ ਲੇਵਾ ਸਾਰੇ ਧਰਮਾਂ ਦੇ ਵਿੱਚ ਹੀ, ਗੁਟਕਾ ਸਾਹਿਬ ਦੀ ਬਹੁਤ ਵੱਡੀ ਅਹਿਮੀਅਤ ਹੈ, ਉਹਦੀ ਸਹੁੰ ਖਾ ਕੇ ਅਗਰ ਅੱਜ ਕੰਮ ਨਹੀਂ ਹੋਏ, ਜਿਹੜੇ ਵੱਡੀਆਂ ਗੱਲਾਂ ਕੀਤੀਆਂ ਗਈਆਂ, ਚਾਹੇ ਬੇਅਦਬੀ ਦਾ ਇਨਸਾਫ਼ ਸੀ, ਚਾਹੇ ਪੂਰਨ ਕਰਜ਼ਾ ਮਾਫ਼ੀ ਸੀ, ਚਾਹੇ ਘਰ ਘਰ ਨੌਕਰੀ ਸੀ, ਚਾਹੇ ਸੀ, ਜਦੋਂ ਇਹ ਨਹੀਂ ਹੋਏ
ਤਾਂ ਹੁਣ ਲੋਕ ਕਾਂਗਰਸ ਦੇ ਐਮ ਐਲ ਏ ਮੰਤਰੀ ਡਰ ਰਹੇ ਨੇ ਕਿ ਲੋਕਾਂ ਦੇ ਵਿੱਚ ਕਿੱਦਾਂ ਜਾਵਾਂਗੇ। ਗੱਲ ਅੱਜ ਜਿਸ ਗੱਲਾਂ ਦੀ ਇਹ ਗੱਲ ਉਰੇ ਹੋ ਰਹੀ ਹੈ, ਮੈਂ ਤਿੰਨ ਤਿੰਨ ਮੇਨ ਨੇ, ਮੈਂ ਖੜਿਆਲ ਸਾਹਿਬ ਨੂੰ ਦੱਸਦਿਆਂ, ਬੇਅਦਬੀ, ਉਸ ਤੋਂ ਬਾਅਦ ਕੋਟਕਪੂਰਾ ਫਾਇਰਿੰਗ, ਫਿਰ ਬਹਿਬਲ ਕਲਾ ਫਾਇਰਿੰਗ। ਹੁਣ ਬੇਅਦਬੀ ਦੇ ਵਿੱਚ ਵੀ ਹਾਈ ਕੋਰਟ ਇਹਨਾਂ ਦੀ ਜਿਹੜੀ ਬਣਾਈ ਹੋਈ ਸਿੱਟਾਂ ਨੂੰ ਰੱਦ ਕਰ ਦਿੰਦੇ ਆ, ਉੱਥੇ ਵੀ ਸੁਪਰੀਮ ਕੋਰਟ ਤੋਂ ਬਹੁਤ ਵੱਡੇ ਲੋਇਰ ਆਏ ਨੇ, ਮੈਂ ਖੰਡਿਆਲ ਸਾਹਿਬ ਨਾਲ ਸਹਿਮਤ ਹਾਂ, ਐਚ ਪੀ ਰਾਵਲ ਸਾਹਿਬ ਨੂੰ ਲੈ ਕੇ ਆਏ ਸੀ ਜਿਹੜੇ ਕਿ ਦੇਸ਼ ਦੇ ਮੰਨੇ ਪ੍ਰਮੰਨੇ ਕ੍ਰਿਮੀਨਲ ਦੇ ਵਕੀਲ ਨੇ। ਕੋਟਕਪੂਰਾ ਫਾਇਰਿੰਗ ਵੀ ਰੱਦ ਹੋ ਗਈ। ਬਹਿਬਲ ਕਲਾਂ ਦੇ ਵਿੱਚ ਕਿਸੇ ਤਰੀਕੇ ਸਰਕਾਰ ਨੇ ਡੇਟ ਲਈ ਹੈ ਕਹਿ ਕੇ ਕਿ ਜੀ ਸਾਡਾ ਵਕੀਲ ਕਰੋਨਾ ਪੋਜ਼ਿਟਿਵ ਹੈ, ਉਹ ਮਈ ਦੇ ਅੱਗੇ ਡੇਟ ਹੈ। ਹੁਣ ਗੱਲ ਅੱਜ ਦੀ ਕੇ ਪੀ ਜੀ ਕੀ ਹੈ ਕਿ ਮੈਨੂੰ ਇੱਕ ਗੱਲ ਦਾ ਜਵਾਬ ਖੰਡਿਆਲ ਸਾਹਿਬ ਦੇ ਦੇਣ ਕਿ ਕੀ ਸਿੱਟ ਬਣਾ ਤੀ, ਜਾਂ ਜੇ ਸਿੱਟ ਨਹੀਂ ਬਣਾਈ ਤਾਂ ਕੀ ਉਹ ਫੈਸਲਾ ਹਾਈਕੋਰਟ ਦੇ ਵਿੱਚ, ਹਾਈਕੋਰਟ ਦਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਤਾ? ਤੁਸੀਂ ਕੁਛ ਨਹੀਂ ਕਰ ਰਹੇ। ਪੰਜਾਬ ਸਰਕਾਰ ਕਿਤੇ ਨਾ ਕਿਤੇ ਹਾਈਕੋਰਟ ਦੇ ਫੈਸਲੇ ਨੂੰ ਸਹੀ ਮੰਨ ਚੁੱਕੀ ਹੈ। ਪੰਜਾਬ ਸਰਕਾਰ ਇਹ ਮੰਨ ਚੁੱਕੀ ਹੈ ਕਿ ਇਨਵੈਸਟੀਗੇਸ਼ਨ ਗਲਤ ਹੋਈ ਸੀ। ਨਹੀਂ ਤਾਂ ਇੱਕ ਤੀਸਰੀ ਵੱਡੀ ਗੱਲ ਹੈ, ਇੱਕ ਤੀਜੀ ਧਿਰ ਹੈ ਜਿਹੜੀ ਬਾਹਰ ਖੜੀ ਹੈ, ਜਿਹੜੀ ਕਿ ਸਨਮਾਨ ਕਰਦੀ ਫਿਰਦੀ ਹੈ। ਮੈਂ ਫਿਰ ਖੁੱਲ੍ਹੇਆਮ ਕਹਿਣਾ ਕਿ ਜਿਹੜੇ ਬੰਦੇ ਵੱਲੋਂ ਇਹ ਕਿਹਾ ਗਿਆ ਕਿ ਇੰਟਰਨੈਸ਼ਨਲ ਲੈਵਲ ਦੀ ਇਨਵੈਸਟੀਗੇਸ਼ਨ ਹੈ, ਉਹ ਬੰਦਾ ਆਪਣੀ ਇਨਵੈਸਟੀਗੇਸ਼ਨ ਨੂੰ ਛੱਡ ਕੇ ਚਲਾ ਗਿਆ। ਕਿਸੇ ਨੇ ਉਹਨੂੰ ਇਹ ਸਵਾਲ ਕੀਤਾ ਕਿ ਤੂੰ ਬਾਈ ਨੇਮ ਪਾਰਟੀ ਹੈ, ਤੂੰ ਆਪਣੀ ਜਾਂਚ ਨੂੰ ਕਿਉਂ ਨਹੀਂ ਡਿਫੈਂਡ ਕਰਦਾ? ਸੋ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਜਾਂਚ ਦੇ ਨਾਂ ਤੇ ਸਿਰਫ ਰਾਜਨੀਤੀ ਹੈ, ਔਰ ਹੁਣ ਜਿਹੜੇ ਬਿਆਨਬਾਜ਼ੀ ਹੈ ਇਹ ਵੀ ਰਾਜਨੀਤੀ ਹੈ। ਜਾਂਚ ਦੇ ਵਿੱਚ, ਹੱਲ ਕਰਾਉਣ ਦੇ ਵਿੱਚ ਇਹ ਕੋਈ ਵੀ ਸੁਹਿਰਦ ਨਹੀਂ, ਚਾਹੇ ਬਾਜਵਾ ਸਾਹਿਬ, ਚਾਹੇ ਸਿੱਧੂ ਸਾਹਿਬ, ਚਾਹੇ ਕੈਪਟਨ ਅਮਰਿੰਦਰ ਸਿੰਘ, ਇਹ ਕੋਈ ਵੀ ਨਹੀਂ, ਸਿਰਫ ਸਿਆਸਤ ਕਰਕੇ। ਤੁਸੀਂ ਸੁਹਿਰਦੋ ਕਲੀਅਰ ਸਾਹਿਬ, ਤੁਸੀਂ ਸੁਹਿਰਦੋ, ਤੁਸੀਂ ਸੁਹਿਰਦੋ, ਇਹ ਮੌਕਾ ਹੀ ਨਾ ਆਉਂਦਾ ਸਰ, ਇਹ ਮੌਕਾ ਹੀ ਨਾ ਇਹਨਾਂ ਨੂੰ ਮੀਟਿੰਗਾਂ ਕਰਨ ਦਾ, ਇਹ ਮੌਕਾ ਹੀ ਨਾ ਆਉਂਦਾ ਇਹਨਾਂ ਨੂੰ ਪੋਲਿਟਿਕਸ ਕਰਨ ਦਾ, ਜੇ ਤੁਸੀਂ ਕੁਝ ਕੀਤਾ ਹੁੰਦਾ। ਕਲੀਅਰ ਸਾਹਿਬ, ਕੇ ਪੀ ਜੀ ਕਹਿਣਾ ਬੜਾ ਸੌਖਾ, 2 ਮਹੀਨੇ ਬੇਅਦਬੀਆਂ ਦੀ ਜਾਂਚ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਕੋਲੇ, ਆਰ ਟੀ ਆਈ ਚ ਰਿਕਾਰਡ ਲੈ ਕੇ ਦੇਖੋ ਕਿੰਨੀ ਡਿਟੇਲ ਇਨਵੈਸਟੀਗੇਸ਼ਨ ਹੈ, 9 ਮਹੀਨੇ ਗੋਲੀ ਕਾਂਡ ਦੀ ਰਹੀ ਹੈ। ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ 4.5 ਸਾਲ, ਕਿੱਥੇ 9 ਮਹੀਨੇ, ਕਿੱਥੇ 4.5 ਸਾਲ। ਔਰ ਜਿਹੜੇ ਮੁਲਜ਼ਮ ਅਸੀਂ ਅੱਜ ਵੀ ਕਹਿੰਦੇ ਹਾਂ, ਮੈਂ ਹੁਣ ਵੀ ਕਹਿਣਾ ਹੈ ਕਿ ਕੁਛ ਮੁਲਜ਼ਮਾਂ ਨੂੰ ਕਾਂਗਰਸ ਆਪ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਸਮਾਂ ਆਉਣ ਤੇ ਉਹ ਨੰਗੇ ਹੋਣਗੇ। ਦੱਸੋ ਨਾ ਕਿਹੜੇ ਆ ਸਰ, ਕਿਹੜੇ ਮੁਲਜ਼ਮ ਜਿਹਨੂੰ ਕਾਂਗਰਸ ਬਚਾ ਰਹੀ ਹੈ, ਦੱਸੋ ਨਾ, ਸਮਾਂ ਆਉਣ ਤੇ ਦੱਸੋਗੇ ਸਰ? ਪੰਜਾਬ ਤਾਂ ਅੱਜ ਜਾਣਨਾ ਚਾਹੁੰਦਾ, ਬੋਲੋ ਨਾ। ਦੇ ਵਿੱਚ ਹੈ ਉਹ ਸਬ ਜੁਡਿਸ ਮੈਟਰ ਹੈ, ਮੈਂ ਨਾਮ ਨਹੀਂ ਲਊਂਗਾ, ਹਾਈਕੋਰਟ ਦੀ ਕੰਸੀਡਰੇਸ਼ਨ 'ਚ ਹੈ, ਸਾਹਮਣੇ ਆ ਜੂ ਸਭ ਕੁਝ। ਤੇ ਤੁਸੀਂ ਤਾਂ ਨਹੀਂ ਸਿਆਸਤ ਕਰਦੇ ਪਏ ਇਸ ਮੁੱਦੇ ਤੇ? ਕਲੀਅਰ ਸਾਹਿਬ, ਤੁਸੀਂ ਇਹਨਾਂ ਨੂੰ ਕਹਿੰਦੇ ਆ ਸਿਆਸਤ ਕਰਦੇ ਪਏ, ਤੁਸੀਂ ਤਾਂ ਨਹੀਂ ਸਿਆਸਤ ਕਰਦੇ ਪਏ? ਅਸੀਂ ਬਿਲਕੁਲ ਨਹੀਂ ਜੀ, ਔਰ ਸਾਡਾ ਇਹ ਕਹਿਣਾ ਹੈ ਕਿ ਜਿਹੜਾ ਸਿਆਸਤ ਕਰੂਗਾ, ਇਹ ਜਿਹੜਾ ਹੁਣ ਹੋਇਆ ਨਾ ਹਾਈਕੋਰਟ ਤੋਂ ਰੱਦ ਹੋਈ ਹੈ, ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਸ਼ਕਤੀ ਹੈ ਕਿ ਇਹਨਾਂ ਦੀ ਸੌੜੀ ਸਿਆਸਤ ਨੰਗੀ ਹੋਈ ਹੈ। ਅਸੀਂ ਤਾਂ ਹੁਣ ਵੀ ਹੱਥ ਬੰਨ ਕੇ ਬੇਨਤੀ ਕਰਦੇ ਹਾਂ, ਸਿਆਸਤ ਨਾ ਕਰੋ, ਲੋਕਾਂ ਨੂੰ ਇਨਸਾਫ਼ ਦਿਵਾਓ। ਬਰਸਰ ਸਾਹਿਬ, ਤੁਹਾਡੇ ਲਈ ਬੜਾ ਸੌਖਾ, ਤੁਸੀਂ 1 ਮਿੰਟ 'ਚ ਕਹਿ ਰਹੇ, ਦੋਨੋਂ ਰਲੇ ਹੋਏ ਆ ਸਰ। ਬਰਸਰ ਸਾਹਿਬ, ਤੁਸੀਂ ਦੱਸ ਦਿਓ ਕਿਵੇਂ ਹੱਲ ਹੋਊਗਾ? ਇਹ ਤਾਂ ਹੱਲ ਉਦੋਂ ਹੋਊ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ, ਫਿਰ ਹੱਲ ਹੋਊਗਾ, ਉਹ ਤੋਂ ਪਹਿਲਾਂ ਹੱਲ ਨਹੀਂ ਹੋਣਾ। ਸਰ, ਸਾਰੇ ਸਰਕਾਰਾਂ ਹੀ ਬਣਾ ਲਓ ਸਰ, ਪੰਜਾਬ ਤਾਂ ਹੱਲ ਮੰਗਦਾ ਪਿਆ ਸੀ ਸਰ, ਸਰਕਾਰ ਦੀ ਗੱਲ ਕਰ ਲੈਂਦੇ ਹਾਂ। ਬਿਲਕੁਲ ਬਿਲਕੁਲ, ਸਰਕਾਰ ਬਣਨ ਤੋਂ ਬਾਅਦ ਹੱਲ ਹੋਊਗਾ ਸਰ। ਮੌਜੂਦਾ ਮੈਨੂੰ ਸਿਆਸੀ, ਮੌਜੂਦਾ ਬਰਸਟ ਸਾਹਿਬ ਬੜੇ ਸਿਆਣੇ ਹੋ ਸਰ, ਤੁਸੀਂ ਮੌਜੂਦਾ ਸਿਆਸੀ ਹਾਲਾਤ 'ਚ ਦੱਸ ਦਿਓ ਸਰ, ਕਿਸੇ ਦੇ ਕੋਲ ਹੱਲ ਹੈਗਾ? ਤੁਸੀਂ ਤਾਂ ਸਰ ਕਾਂਗਰਸ ਨੂੰ ਬਹੁਤ ਨੇੜੇ ਜਾਣਦੇ ਹੋ ਬਰਸਟ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੂੰ ਬਹੁਤ ਨੇੜੇ ਜਾਣਦੇ ਹੋ, ਤੁਸੀਂ ਮੈਂ ਤਾਂ ਤੁਹਾਨੂੰ ਪੁੱਛ ਰਿਹਾ। ਕੇਪੀ ਜੀ, ਜੇ ਹੱਲ ਕੱਢਣ ਦੀ ਕੋਈ ਨੀਅਤ ਹੋਵੇ, ਹੱਲ ਤਾਂ ਹੁੰਦਾ। ਇਹਨਾਂ ਸਰਕਾਰਾਂ ਕੋਲੇ ਕੋਈ ਨੀਅਤ ਨਹੀਂ ਹੈਗੀ ਹੱਲ ਕੱਢਣ ਦੀ, ਇਸੇ ਕਰਕੇ ਮਸਲੇ ਵਿਗੜ ਰਹੇ ਨੇ। ਅੱਜ ਲੋਕ ਕਿਸ ਢੰਗ ਦੇ ਨਾਲ ਤੜਫ ਰਹੇ ਨੇ, ਉਧਰ ਕਿਸੇ ਦਾ ਕੋਈ ਧਿਆਨ ਨਹੀਂ। ਅੱਜ ਸਿਰਫ ਆਪਣੀਆਂ ਤੁਸੀਂ ਕਹਿੰਦੇ ਸਿਆਸਤ, ਅਸੀਂ ਬਿਲਕੁਲ ਠੀਕ ਕਹਿੰਦੇ ਹਾਂ, ਜਦੋਂ ਤੱਕ ਨੀਅਤ ਕਿਸੇ ਸ਼ਾਸਕ ਦੀ ਸਹੀ ਨਹੀਂ ਹੈਗੀ, ਕਿਸੇ ਮਸਲੇ ਦਾ ਹੱਲ ਨਹੀਂ ਕੱਢ ਸਕਦਾ। ਨੀਅਤ ਤੇ ਨੀਤੀ ਸਹੀ ਹੋਣੀ ਚਾਹੀਦੀ ਹੈ। ਠੀਕ ਹੈ, ਇੱਕ ਹੋਰ ਥੋੜ੍ਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ ਅਸੀਂ। ਨੀਤ ਅਤੇ ਨੀਤੀ ਦਾ ਸਵਾਲ ਹੈਗਾ, ਪਰ ਇਸ ਦੇ ਵਿਚਾਲੇ ਕਿਹੜੀ ਸੈਟਿੰਗ ਚੱਲ ਰਹੀ ਹੈ? ਨਵਜੋਤ ਸਿੰਘ ਸਿੱਧੂ ਕਿ ਨਵਾਂ ਗਰੁੱਪ ਖੜਾ ਕਰ ਰਿਹਾ, ਨਵਜੋਤ ਸਿੰਘ ਸਿੱਧੂ ਦੇ ਪਿੱਛੇ ਕੌਣ ਹੈ, ਸਵਾਲ ਇਹ ਵੀ ਬੜਾ ਮਹੱਤਵਪੂਰਨ ਹੈ। ਪ੍ਰਤਾਪ ਸਿੰਘ ਬਾਜਵਾ ਦੇ ਪਿੱਛੇ ਕੌਣ ਹੈ, ਸਾਰਿਆਂ ਨੂੰ ਪਤਾ ਪ੍ਰਤਾਪ ਸਿੰਘ ਬਾਜਵਾ ਕਿਉਂ ਇੰਨਾ ਬੋਲਦੇ ਆ। ਪ੍ਰਤਾਪ ਸਿੰਘ ਬਾਜਵਾ ਦਾ ਹੁਣ ਇੱਕ ਬਿਆਨ ਆ ਲਗਾਤਾਰ ਪ੍ਰਭਾਸ਼ਿਤ ਕੀਤਾ ਜਾ ਰਿਹਾ, 2022 ਲਈ ਤਿਆਰ ਹੈ। ਪ੍ਰਤਾਪ ਸਿੰਘ ਬਾਜਵਾ ਬਹੁਤ ਦੇਰ ਪਹਿਲਾਂ ਇਹ ਗੱਲ ਕਹਿ ਚੁੱਕੇ ਆ, 2022 ਲਈ ਮੈਂ ਤਿਆਰ ਹੈਗਾ, 2022 ਲਈ ਸਾਰੀ ਤਿਆਰ ਹੈ। ਪੰਜਾਬ ਕਿੰਨਾ ਤਿਆਰ ਹੈਗਾ ਕਾਂਗਰਸ ਦੇ ਲਈ, ਸਵਾਲ ਇਹੀ ਹੈ, ਕਿਉਂਕਿ ਮੌਜੂਦਾ ਸਰਕਾਰ ਹੈ। ਵਾਪਸ ਆ ਰਹੇ ਬੇਅਦਬੀ ਤੋਂ ਗੋਲੀ ਕਾਂਡ ਤੱਕ ਪੰਜਾਬ ਕਾਂਗਰਸ 'ਚ ਪਏ ਰੱਫੜ 'ਚ ਨਵਾਂ ਕੀ ਨਿਕਲੇਗਾ? ਮਾਲੀ ਸਾਹਿਬ, ਵਾਰ ਵਾਰ ਨਵਜੋਤ ਸਿੰਘ ਸਿੱਧੂ 'ਤੇ ਇਹ ਸਵਾਲ ਕੀਤਾ ਜਾ ਰਿਹਾ ਸੀਗਾ ਕਿ ਨਵਜੋਤ ਸਿੰਘ ਸਿੱਧੂ ਨੇ ਪਾਰਟੀ ਛੱਡਣੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹ ਸਵਾਲ ਖੜਾ ਕਰਤਾ ਸੀ ਮਾਲੀ ਸਾਹਿਬ, ਤੁਹਾਨੂੰ ਪਤਾ। ਪਰ ਹੁਣ ਕੈਪਟਨ ਅਮਰਿੰਦਰ ਸਿੰਘ ਦੇ ਇਸ ਸਵਾਲ ਦਾ ਜਵਾਬ ਨਵਜੋਤ ਸਿੰਘ ਸਿੱਧੂ ਲਗਾਤਾਰ ਇਸ ਤਰੀਕੇ ਨਾਲ ਦੇ ਰਹੇ ਹੈ ਕਿ ਮੈਂ ਪਾਰਟੀ ਵਿੱਚ ਹੀ ਰਹਿ ਕੇ ਸਾਰਾ ਇਹ ਕੁਛ ਕਰੂੰਗਾ। ਤੁਸੀਂ ਇੰਝ ਨਵਾਂ ਕੀ ਦੇਖਦੇ ਪਏ ਹੋ? ਕਿਉਂਕਿ ਮਾਲੀ ਸਾਹਿਬ, ਸਿੱਧੂ ਸਾਹਿਬ 'ਤੇ ਇੱਕੋ ਸਵਾਲ ਹੈ, ਸਿੱਧੂ ਸਾਹਿਬ ਜਿਹੜਾ ਸਟੈਂਡ ਲੈਂਦੇ ਆ ਉਹਨਾਂ ਦਾ ਸਟੈਂਡ ਆ ਜਿਹੜਾ ਕਮਜ਼ੋਰ ਹੁੰਦਾ, ਮਾਲੀ ਸਾਹਿਬ
ਇਹਦਾ ਤਾਂ ਹੁਣ ਕੋਈ ਵਿਆਖਿਆ ਹੈ ਨਹੀਂ ਵੀ ਕਮਜ਼ੋਰ ਕਿਹੜਾ ਹੁੰਦਾ ਮਜ਼ਬੂਤ ਕਿਹੜਾ ਹੁੰਦਾ, ਪਰ ਮੈਂ ਇਹ ਦੇਖਿਆ ਜਿਹੜੇ ਸਟੈਂਡ ਉਹ ਲੈਂਦੇ ਆ ਉਹ ਤੇ ਖੜਦੇ ਆ। ਨੰਬਰ 1 ਉਹਨਾਂ ਨੇ ਸਟੈਂਡ ਲਿਆ ਕਿ ਮੈਂ ਧੜੇਬੰਦੀ ਪੈਦਾ ਨਹੀਂ ਕਰਨੀ, ਪਾਰਟੀ ਦੇ ਵਿੱਚ ਰਹਿ ਕੇ ਲੜਨਾ, ਜਿੰਨਾ ਕੁ ਉਹਨਾਂ ਨੂੰ ਸਪੇਸ ਮਿਲਿਆ ਉਹ ਲੜੇ ਆ, ਬਾਕੀ ਪਾਰਟੀਆਂ ਨੇ ਆਪਦੇ ਵਿੱਚ ਰਹਿਣ ਵਾਲੇ ਕਿਹਨੂੰ ਕਿਹੜਾ ਸਪੇਸ ਦਿੱਤਾ ਜੀ? ਜਿਹੜਾ ਕਹਿੰਦੇ ਸਿੱਧੂ ਨੂੰ ਐਂ ਕਰਨਾ ਚਾਹੀਦਾ ਸੀ, ਐਂ ਕਰਨਾ ਚਾਹੀਦਾ ਸੀ, ਜਾਂ ਤਾਂ ਉਹ ਕਹਿਣ ਵੀ ਆਹ ਵੇਖੋ ਜੀ ਸਾਡੀ ਪਾਰਟੀ ਦੇ ਵਿੱਚ ਆਹ ਬੰਦੇ ਦੇ ਵੱਖਰੇ ਵਿਚਾਰ ਸੀ, ਇਸ ਹੱਦ ਤੱਕ ਅਸੀਂ ਅੰਦਰੂਨੀ ਜਮਹੂਰੀਅਤ ਦਿੱਤੀ, ਇੰਨੀ ਖੁੱਲ੍ਹ ਦਿੱਤੀ, ਲੈ ਦੇ ਕੇ ਜੇ ਕੋਈ ਮਾੜੀ ਮੋਟੀ ਬੋਲ ਸਕਦਾ ਦੋਵਾਂ ਪਾਰਟੀਆਂ ਨਾਲੋਂ ਕਾਂਗਰਸ ਦੇ ਵਿੱਚ ਵੱਧ ਗੁੰਜਾਇਸ਼ ਆ, ਉਹ ਪਾਰਟੀ 'ਚ ਰਹਿ ਕੇ ਜੋ ਲੜ ਸਕਦੇ ਸੀ ਠੀਕ ਆ, ਉਹਨਾਂ ਨੇ ਧੜਾ ਨਹੀਂ ਬਣਾਇਆ। ਵਿਧਾਇਕ ਉੱਥੇ ਜਾ ਰਿਹਾ ਸਰ, ਕਿਸੇ ਨਾਮ ਲੈਣ ਦੀ ਜ਼ਰੂਰਤ ਨਹੀਂ, ਸਭ ਸਾਹਮਣੇ ਆ, ਕੌਣ ਕੌਣ ਉੱਥੇ ਗਿਆ? ਦੇਖੋ ਬਹੁਤ ਸਿੱਧੀ ਗੱਲ ਆ, ਇੱਕ ਕੈਪਟਨ ਸਾਹਿਬ ਦਾ ਸਟੈਂਡ ਆ, ਜਿਹੜੇ ਉਹਦੇ ਨਾਲ ਨੇ ਉਹਨਾਂ ਨਾਲ ਜਾਣਗੇ, ਇੱਕ ਸਿੱਧੂ ਦਾ ਸਟੈਂਡ ਆ, ਕੈਪਟਨ ਸਾਹਿਬ ਦਾ ਸਟੈਂਡ ਆ, ਮੇਰੀ ਕਾਰਗੁਜ਼ਾਰੀ ਤੇ ਮੈਂ ਚੋਣ ਲੜਨੀ ਆ, ਸਿੱਧੂ ਦਾ ਸਟੈਂਡ ਆ ਕਾਰਗੁਜ਼ਾਰੀ ਤੇ ਨਹੀਂ, ਆ ਨਵੇਂ ਵਿਚਾਰਾਂ ਤੇ ਚੋਣ ਲੜੀ ਜਾਣੀ ਚਾਹੀਦੀ ਆ, ਜਿਹੜੇ ਕਾਂਗਰਸ ਦੇ ਵਿੱਚ ਰਹਿ ਕੇ ਨੇ ਉਹਦੇ ਘੇਰੇ ਦੇ ਵਿੱਚ ਨੇ, ਜਿਹੜੇ ਉਹਨਾਂ ਨੂੰ ਠੀਕ ਸਮਝਦੇ ਆ ਉਹ ਉਹਨਾਂ ਤੱਕ ਜਾਣਗੇ। ਪਾਲਾਬੰਦੀ ਤਾਂ ਹੋਣੀ ਆ, ਕਿਸੇ ਦੀ ਵੱਡੀ ਹੋਵੇ ਚਾਹੇ ਕਿਸੇ ਦੀ ਛੋਟੀ ਹੋਵੇ। ਬਾਜਵਾ ਤੇ ਸਿੱਧੂ ਇੱਕੋ ਟਰੈਕ ਤੇ ਆ ਜਾਂ ਅਲੱਗ ਅਲੱਗ ਟਰੈਕ ਤੇ ਆ? ਇਹ ਟਰੈਕ ਅੱਡੋ ਅੱਡ ਨੇ ਜੀ, ਕਈ ਵਾਰ ਅੱਡ ਅੱਡ ਟਰੈਕ ਹੁੰਦੇ ਨੇ, ਨਿਸ਼ਾਨਾ ਇੱਕ ਹੁੰਦਾ, ਉਹਦੇ ਵਿੱਚ ਇੱਕ ਮੇਨ ਟਰੈਕ ਬਣ ਜਾਂਦਾ। ਨਿਸ਼ਾਨਾ ਇੱਕ ਕਿਹੜਾ ਸਰ? ਨਿਸ਼ਾਨਾ ਕਿਹੜਾ? ਮੁੱਖ ਮੰਤਰੀ ਦੇ ਅੰਦਰ, ਮੁੱਖ ਮੰਤਰੀ ਦੀ ਕੁਰਸੀ, ਕਾਂਗਰਸ ਦੇ ਖਿਲਾਫ, ਕਾਂਗਰਸ ਦੇ ਅੰਦਰ ਕੈਪਟਨ ਦੇ ਖਿਲਾਫ ਜੇ ਕਿਸੇ ਕੋਲੇ ਸਭ ਤੋਂ ਵੱਡਾ ਟਰੈਕ ਆ ਜਿਹਨੂੰ ਲੋਕ ਵੀ ਹੁੰਗਾਰਾ ਦਿੰਦੇ ਨੇ ਨਵਜੋਤ ਸਿੰਘ ਸਿੱਧੂ ਦਾ, ਪਰ ਕੋਈ ਨਿੱਜੀ ਰੌਲੇ ਕਰਕੇ ਲੜਦਾ, ਕੋਈ ਮੰਤਰੀ ਹੋਣ ਕਰਕੇ ਲੜਦਾ, ਕੋਈ ਕਿਸੇ ਹੋਰ ਕਰਕੇ ਲੜਦਾ, ਗੁੱਸੇ ਗਿੱਲੇ ਹੋਰ ਸੌ ਹੁੰਦੇ ਨੇ, ਜਿਹੜੀ ਵਿਰੋਧ ਦੀ ਮੇਨ ਧਾਰਾ ਹੋਵੇ ਬਾਕੀ ਧਾਰਾ ਉਹ ਚ ਸਮਾ ਜਾਂਦੀਆਂ ਨੇ ਜੀ। ਠੀਕ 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 ਤੁਹਾਨੂੰ ਲੱਗਦਾ ਕਿ ਪ੍ਰਤਾਪ ਸਿੰਘ ਬਾਜਵਾ ਨਵਜੋਤ ਸਿੰਘ ਸਿੱਧੂ ਦੇ ਪਿੱਛੇ ਉਹ ਤੁਰਨਗੇ, ਇਹੀ ਕਹਿ ਰਹੇ ਹੋ? ਜਿਹੜੀ ਵੀ ਮੇਨ ਧਾਰਾ ਬਣੂ ਜੀ, ਅੱਜ ਨਵਜੋਤ ਸਿੰਘ ਸਿੱਧੂ ਦੀ ਲੋਕਾਂ ਚ ਨਵਜੋਤ ਸਿੰਘ ਸਿੱਧੂ ਦੀ ਧਾਰਾ ਮੇਨ ਆ, ਠੀਕ, ਬਾਕੀ ਦੀਆਂ ਧਾਰਾ ਵੀ ਹੈਗੀਆਂ ਨੇ। ਠੀਕ ਠੀਕ ਖੜਿਆਲ ਸਾਹਿਬ, ਸਰ ਇੱਕ ਪਾਸੇ ਤੁਸੀਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ਼ ਰਿਪੋਰਟ ਤਿਆਰ ਕਰਦੇ ਪਏ, ਉਹਨਾਂ ਦੇ ਟਵੀਟ ਕਿਹੜੇ ਕਿਹੜੇ, ਉਹਨਾਂ ਦੇ ਬਿਆਨ ਕਿਹੜੇ ਕਿਹੜੇ ਆ, ਉਹਨਾਂ ਨੇ ਕੀ ਕੁਛ ਕਹਿਤਾ ਸੋਸ਼ਲ ਮੀਡੀਆ 'ਤੇ, ਦੂਜੇ ਪਾਸੇ ਸਰ ਉਹ ਮੀਟਿੰਗਾਂ ਕਰਦੇ ਪਏ ਆ, ਸਰ ਅਜੇ ਤੀਕਰ ਤੁਸੀਂ ਕੁਛ ਨਹੀਂ ਕਰ ਸਕੇ ਨਵਜੋਤ ਸਿੱਧੂ ਦੇ ਖਿਲਾਫ਼? ਦੇਖੋ ਨੰਬਰ 1 ਕੇਬੀ ਸਿੰਘ ਜੀ, ਮੈਂ ਜਿਵੇਂ ਕਿਹਾ ਕਿ ਇੰਟਰਨਲ ਡੈਮੋਕ੍ਰੇਸੀ ਅਤੇ ਫਰੀਡਮ ਆਫ ਸਪੀਚ ਐਂਡ ਐਕਸਪ੍ਰੈਸ਼ਨ 'ਚ ਅਸੀਂ ਬਿਲੀਵ ਕਰਦੇ ਹਾਂ, ਉਹੀ ਅਸੀਂ ਐਕਸਰਸਾਈਜ਼ ਵੀ ਕਰਦੇ ਹਾਂ। ਦੂਜੀ ਗੱਲ, ਜਿਹੜੇ ਮਿਨਿਸਟਰਸ MLAs ਦੀ ਮਾੜੀ ਮੋਟੀ ਮੀਟਿੰਗਸ ਹੋਈਆਂ, ਅਸੀਂ ਨਹੀਂ ਸਮਝਦੇ ਕਿ ਉਹ ਗੁਪਤ ਹੈ ਜਾਂ ਕੁਛ ਏਦਾਂ ਦਾ ਕੁਛ ਹੈਗਾ। CMO ਵਾਸ ਵੈਰੀ ਅਵੇਅਰ ਆਫ ਦ ਫੈਕਟ ਦੀਜ਼ ਮੀਟਿੰਗਸ ਆਰ ਹੈਪਨਿੰਗ। ਦੂਜੀ ਗੱਲ, ਉਹ ਆਪ ਕਹਿੰਦੇ ਆ ਕਿ ਅਸੀਂ ਕਾਂਗਰਸ ਦੇ ਖਿਲਾਫ ਨਹੀਂ, ਅਸੀਂ ਲੀਡਰਸ਼ਿਪ ਕ੍ਰਾਈਸਿਸ ਨਹੀਂ ਚਾਹੁੰਦੇ, ਵੀ ਓਨਲੀ ਵਾਂਟ ਕਿ ਜਿਹੜੇ ਪੋਲ ਪ੍ਰੋਮਿਸਿਸ ਹੈ ਉਹ ਪੂਰੇ ਡਿਲੀਵਰ ਹੋ ਜਾਣ, ਉਹ ਆਲਮੋਸਟ ਡਨ ਹੈ 85%। ਦੂਜੀ ਗੱਲ, ਉਹ ਚਾਹੁੰਦੇ ਆ ਕਿ ਕਾਂਗਰਸ ਦੀ ਜਿਹੜੀ ਹੋਂਦ ਹੈ ਉਹ 2022 ਇਲੈਕਸ਼ਨਸ ਲਈ ਹੋਰ ਵੀ ਸਟਰੋਂਗ ਹੋ ਸਕੇ, ਦੈਟ ਇਜ਼ ਇਟ। ਇਹਦੇ ਵਿੱਚ ਕੋਈ ਵਿਚਾਰ ਨਹੀਂ ਹੈਗਾ ਕਿ ਅਸੀਂ ਕੈਪਟਨ ਦੇ ਅਗੇਂਸਟ ਹੈ ਜਾਂ ਕਾਂਗਰਸ ਦੇ ਅਗੇਂਸਟ ਹੈ, ਉਹ ਸਿਰਫ ਕਾਂਗਰਸ ਨੂੰ ਸਟਰੈਂਥਨ ਕਰਨਾ ਚਾਹੁੰਦੇ ਆ, ਦੈਟ ਇਜ਼ ਪ੍ਰੀਟੀ ਮੱਚ ਇਟ। ਦੂਜੀ ਗੱਲ ਮੈਂ ਕਰਨਾ ਚਾਹਣਾ ਹੈ, ਸਿੱਧੂ ਸਾਹਿਬ ਨੇ ਆਪ ਚੀਜ਼ ਕਹੀ ਹੈ ਕਿ ਮੈਂ ਪਾਰਟੀ ਲੀਵ ਨਹੀਂ ਕਰੂੰਗਾ ਐਟ ਐਨੀ ਕੋਸਟ। ਹੁਣ ਪੰਜਾਬ ਕਾਂਗਰਸ ਨਵਜੋਤ ਸਿੰਘ ਸਿੱਧੂ ਦੇ ਖਿਲਾਫ਼ ਰਿਪੋਰਟ ਤਿਆਰ ਕਰਦੀ ਪਈ ਹੈ ਜਾਂ ਨਹੀਂ ਕਰਦੀ ਪਈ? ਮੈਨੂੰ ਤਾਂ ਸਿੱਧਾ ਜਵਾਬ ਚਾਹੀਦਾ ਸਰ। ਦੇਖੋ ਜਵਾਬ ਜਿੱਦਾਂ ਦਾ ਹੋਊਗਾ ਉਦਾਂ ਦਾ ਹੀ ਮਿਲੂਗਾ ਸਿੰਘ ਸਾਹਿਬ ਤੁਹਾਨੂੰ, ਤੇ ਮੈਂ ਉਹੀ ਦੱਸ ਰਿਹਾ ਜਿਹੜੇ ਰਿਪੋਰਟ ਤਿਆਰ ਕਰਦੀ ਵੀ ਕਾਂਗਰਸ ਜਾਂ ਨਹੀਂ ਕਰਦੀ ਵੀ ਸਰ, ਤੁਸੀਂ ਹਾਂ ਨਾ ਜਵਾਬ ਦੇ ਦਿਓ, ਗੱਲ ਖਤਮ, ਆਪਾਂ ਅੱਗੇ ਤੁਰ ਪਾਂਗੇ। ਕੋਈ ਖੜਿਆਲ ਸਾਹਿਬ, ਕੋਈ ਆਬਲੀਗੇਸ਼ਨ ਨਹੀਂ ਹੈਗੀ ਸਰ, ਆਬਲੀਗੇਸ਼ਨ ਨਹੀਂ ਹੈਗੀ ਨਾ, ਤੁਸੀਂ ਕਹਿ ਦਿਓ ਸਵਾਲ ਤੁਹਾਡਾ ਠੀਕ ਨਹੀਂ ਹੈਗਾ, ਗੱਲ ਖਤਮ, ਤੁਸੀਂ ਜਵਾਬ ਤਾਂ ਦਿਓ ਨਾ ਸਰ ਕੁਛ। ਸਿੰਘ ਸਾਹਿਬ ਜਵਾਬ ਸੁਣ ਲਓ, ਹਾਂ ਸੁਣ ਲਓ ਜਵਾਬ, ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਪਾਰਟੀ ਦੇ ਵਿੱਚ ਰਹਿ ਕੇ, ਉਹਨੂੰ ਪੋਜੀਸ਼ਨ ਦੀ, ਡੈਪਟੀ CM ਬਣਨ ਦੀ, ਹੋਮ ਮਿਨਿਸਟਰੀ ਦੀ, ਪ੍ਰੈਜ਼ੀਡੈਂਟ ਆਫ ਅ ਪਾਰਟੀਕੁਲਰ ਪਾਰਟੀ ਬਣਨ ਦੀ ਲੋੜ ਨਹੀਂ ਹੁੰਦੀ। ਚਲੋ ਖੜਿਆਲ ਸਾਹਿਬ, ਇੰਟਰਨਲ ਡੈਮੋਕ੍ਰੇਸੀ ਵਾਲਾ ਸਵਾਲ ਜਿਹੜਾ ਤੁਸੀਂ ਖੜਾ ਕੀਤਾ ਸੀ ਸਰ, ਆਪ ਹੀ ਮਿੱਟੀ ਕਰਤਾ, ਬੋਲੋ ਹੁਣ ਅੱਗੇ, ਬੋਲੋ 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 ਸਰ, ਬੋਲੋ। ਅਗਲੀ ਗੱਲ, ਸਿੰਘ ਸਾਹਿਬ ਇਹ ਹੈ, ਦੇਖੋ ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਉਹਨੂੰ ਇਹ ਚੀਜ਼ਾਂ ਪੋਜੀਸ਼ਨਸ ਦੀ ਲੋੜ ਨਹੀਂ ਹੁੰਦੀ, ਉਹ ਪਾਵਰ ਹੰਗਰੀ ਨਹੀਂ ਹੁੰਦਾ, ਠੀਕ ਹੈ ਜੀ? ਨਵਜੋਤ ਸਿੰਘ ਸਿੱਧੂ ਪਾਵਰ ਹੰਗਰੀ ਹੈ? ਖੜਿਆਲ ਸਾਹਿਬ ਸਿੱਧਾ ਹੋ ਜਾਓ ਨਾ, ਨਵਜੋਤ ਸਿੰਘ ਸਿੱਧੂ ਪਾਵਰ ਹੰਗਰੀ ਹੈ? ਮੇਰੀ ਗੱਲ ਸੁਣੋ, ਮੇਰੀ ਬਿਲਕੁਲ ਬਿਲਕੁਲ ਅਪੋਰਚੁਨਿਸਟਿਕ, ਠੀਕ ਹੈ ਸਰ, ਠੀਕ ਹੈ ਸਰ, ਠੀਕ ਠੀਕ ਟੂ ਵਰਕ, ਮੇਰੀ ਗੱਲ ਸੁਣੋ, ਇਫ ਯੂ ਹੈਡ ਟੂ ਵਰਕ, why would he have demanded deputy CMship, home ministry, ya fir presidentship of the congress party, what is wrong with mr bajwa, is what I'm trying to ask you. dooji gal
ਦੂਜੀ ਗੱਲ ਇਹ ਕਹਿ ਰਿਹਾ ਕਿ ਡਿਵੈਲਪਮੈਂਟ ਨਹੀਂ ਹੋਈ ਮੈਂ ਤੁਹਾਨੂੰ ਦੱਸਦਾ ਐਮਐਸਪੀ ਹੈਜ਼ ਬੀਨ ਡਿਲੀਵਰਡ ਲੋਨ ਵੇਵਰ ਹੈਜ਼ ਬੀਨ ਗਿਵਨ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੈਜ਼ ਬੀਨ ਯੂਟੀਲਾਈਜ਼ਡ ਇਨਫਰਾਸਟ੍ਰਕਚਰ ਡਿਵੈਲਪਮੈਂਟ ਆਫ ਹਸਪੀਟਲ ਠੀਕ ਹੈ ਸਰ ਠੀਕ ਹੈ ਮੈਂ ਰਿਪੋਰਟ ਕਾਰਡ ਤੇ ਵੱਖਰੀ ਗੱਲ ਕਰ ਲਵਾਂ ਸਰ ਮੈਨੂੰ ਪਤਾ ਰਿਪੋਰਟ ਕਾਰਡ ਤੇ ਗੱਲ ਕਰਨੀ ਸੀ ਠੀਕ ਹੈ ਖੜਿਆਲ ਸਰ ਠੀਕ ਹੈ ਮੈਂ ਰੁਕ ਜਾਇਆ ਕਰਨੀ ਸਰ ਰੁਕ ਜਾਇਆ ਇਦਾਂ ਨਾ ਕਰਿਆ ਕਰੋ ਸਰ ਇਦਾਂ ਨਾ ਕਰਿਆ ਕਰੋ ਸਰ ਇਦਾਂ ਨਾ ਕਰਿਆ ਕਰੋ ਅਰਸ਼ੀ ਸਿੰਘ ਕਲੀਅਰ ਕਲੀਅਰ ਸਾਹਿਬ ਮਾਲੀ ਸਾਹਿਬ ਕਹਿ ਰਹੇ ਆ ਕਿ ਅਸੀਂ ਬੰਦਿਆਂ ਦੀ ਗੱਲ ਕਰਨ ਲੱਗ ਪਏ ਨੇ ਵਿਚਾਰਾਂ ਦੀ ਗੱਲ ਨਹੀਂ ਕਰਦੇ ਸਰ ਬੰਦਿਆਂ ਨੂੰ ਛੱਡ ਦਿਓ ਨਿਯੋਸ ਸਿੱਧੂ ਤੁਹਾਨੂੰ ਵੀ ਚੰਗਾ ਨਹੀਂ ਲੱਗਦਾ ਪਤਾ ਸਿੰਘ ਬਾਜਵਾ ਤੁਹਾਨੂੰ ਚੰਗਾ ਨਹੀਂ ਲੱਗਦੇ ਬੰਦਿਆਂ ਨੂੰ ਛੱਡ ਦਿਓ ਸਰ ਉਹਨਾਂ ਦਾ ਵਿਚਾਰ ਠੀਕ ਹੈ ਕਲੀਅਰ ਸਾਹਿਬ ਕੇਪੀ ਜੀ ਮੈਂ ਜਿੰਨੀ ਵਾਰ ਤੁਹਾਡੇ ਚੈਨਲ ਤੇ ਆਇਆ ਮੈਂ ਇੱਕ ਚੀਜ਼ ਬਹੁਤ ਪ੍ਰੋਮੀਨੈਂਟਲੀ ਕਹੀ ਹੈ ਮੈਂ ਨਵਜੋਤ ਸਿੱਧੂ ਨੂੰ ਅਗਰ ਐਜ਼ ਅ ਪਰਸਨ ਵੀ ਤੁਸੀਂ ਛੱਡ ਦਿਓ ਮੈਂ ਤਾਂ ਹਮੇਸ਼ਾ ਇਹ ਸਵਾਲ ਕਰਦਾ ਕਿ ਉਹ ਪੰਜਾਬ ਦੀ ਰਾਜਨੀਤੀ ਦਾ ਕੋਈ ਵੱਡਾ ਜਾਂ ਨਵਾਂ ਚਿਹਰਾ ਨਹੀਂ ਹੈਗੇ ਉਹ ਬਹੁਤ ਦੇਰ ਤੋਂ ਇਸ ਰਾਜਨੀਤੀ ਸਰ ਮੈਂ ਚਿਹਰੇ ਤੇ ਗੱਲ ਨਹੀਂ ਕਰ ਰਿਹਾ ਸਰ ਮੈਂ ਵਿਚਾਰ ਦੀ ਗੱਲ ਕਰ ਰਿਹਾ ਕਲੀਅਰ ਸਾਹਿਬ ਉਹ ਛੱਡ ਦਿਓ ਨਾ ਸਰ ਉਹ ਛੱਡ ਦਿਓ ਜਿਹੜੇ ਤੁਹਾਡੇ ਨਾਲ ਰਹੇ ਆ ਸਰ ਛੱਡੋ ਨਾ ਉਸ ਚੀਜ਼ ਮੈਂ ਵਿਚਾਰ ਦੀ ਗੱਲ ਕਰ ਰਿਹਾ ਸਰ ਮੈਂ ਅੱਗੇ ਵਿਚਾਰ ਦੀ ਗੱਲ ਹੀ ਕਰ ਰਿਹਾ ਬੋਲੋ ਕਿ ਪੰਜਾਬ ਵਾਸਤੇ ਲੋਕਾਂ ਦੀ ਭਲਾਈ ਵਾਸਤੇ ਇੰਨੀ ਵਾਰ ਮੈਂਬਰ ਪਾਰਲੀਮੈਂਟ ਰਹੇ ਮਨਿਸਟਰ ਰਹਿ ਲਏ ਐਮਐਲਏ ਰਹਿ ਲਏ ਦੱਸਣ ਤਾਂ ਸੀ ਲੋਕਾਂ ਨੂੰ ਦਿੱਤਾ ਕੀ ਵਿਚਾਰ ਤਾਂ ਉੱਥੇ ਪਤਾ ਲੱਗੂ ਤੁਸੀਂ ਜੋੜੇ ਫਾਟਕਾਂ ਤੇ ਐਡਾ ਵੱਡਾ ਹਾਦਸਾ ਹੋ ਗਿਆ ਉਹ ਪਰਿਵਾਰਾਂ ਨੂੰ ਗੋਦ ਲਿਆ ਉਹਨਾਂ ਲਈ ਤੁਸੀਂ ਕੁਛ ਨਹੀਂ ਕਰ ਸਕੇ ਔਰ ਜਿਹੜੀ ਗੱਲ ਖੜਿਆਲ ਸਾਹਿਬ ਕਹਿੰਦੇ ਨੇ ਖੜਿਆਲ ਸਾਹਿਬ ਦੀ ਗੱਲ ਦੀ ਤਾਂ ਅੱਜ ਕੋਈ ਵੈਲਿਊ ਨਹੀਂ ਰਹਿ ਗਈ ਜਦੋਂ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਮੇਰੇ ਦਰਵਾਜ਼ੇ ਬੰਦ ਨੇ ਉਹ ਆ ਕੇ ਚੋਣ ਲੜ ਲਏ ਮੈਂ ਉਹਦੀ ਜ਼ਮਾਨਤ ਜ਼ਬਤ ਕਰਾ ਕੇ ਭੇਜੂਗਾ ਇਹ ਗੱਲਾਂ ਮੁੱਖ ਮੰਤਰੀ ਕਲੀਅਰ ਕਰ ਚੁੱਕੇ ਨੇ ਸੋ ਹੁਣ ਕਾਂਗਰਸ ਦੇ ਵਿੱਚ ਰਹਿਣਾ ਉਹ ਰਹਿਣ ਨਵਜੋਤ ਸਿੱਧੂ ਨੇ ਦੇਖਣਾ ਪਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਅੱਜ ਦੇ ਡੇਟ ਦੇ ਵਿੱਚ ਮੁੱਖ ਮੰਤਰੀ ਨੇ ਤੇ ਕਾਂਗਰਸ ਦੇ ਮੇਨ ਲੀਡਰ ਨੇ ਪੰਜਾਬ ਦੇ ਉਹਨਾਂ ਨੇ ਆਪਣਾ ਦਰਵਾਜ਼ਾ ਬੰਦ ਕਰ ਦਿੱਤਾ ਸੋ ਖੜਿਆਲ ਸਾਹਿਬ ਤੋਂ ਮਰਜ਼ੀ ਕਹਿਣਾ ਰੈਲੇਵੈਂਟ ਨਹੀਂ ਹੈਗਾ ਠੀਕ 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 ਬਰਸਰ ਸਾਹਿਬ ਹੁਣ ਆਮ ਆਦਮੀ ਪਾਰਟੀ ਵਾਰ ਵਾਰ ਇਹ ਬਿਆਨ ਦਿੰਦੀ ਸੀ ਚੰਗੇ ਬੰਦਿਆਂ ਦੀ ਸਾਨੂੰ ਲੋੜ ਹੈ ਨਵਜੋਤ ਸਿੱਧੂ ਦਾ ਵੀ ਵੈਲਕਮ ਹੈ ਸਿੱਧੂ ਸਾਹਿਬ ਜਦੋਂ ਮਰਜ਼ੀ ਆ ਜਾਣ ਤੁਹਾਡੇ ਵੀ ਸਰ ਇਹ ਜਿਹੜਾ ਫੇਸ ਕ੍ਰਾਈਸਿਸ ਤਾਂ ਹੈਗਾ ਹੀ ਆ ਸਰ ਵਨ ਮੈਨ ਸ਼ਿਪ ਵਾਲਾ ਵੀ ਕ੍ਰਾਈਸਿਸ ਹੈਗਾ ਬਰਸਰ ਸਾਹਿਬ ਇੰਜ ਤੁਸੀਂ ਇਨਕਾਰ ਕਰੋਗੇ ਤੁਹਾਡੀ ਪਾਰਟੀ ਲਾਈਨ ਤੁਸੀਂ ਸਰ ਕਰੋ ਰੱਜ ਰੱਜ ਕਰੋ ਨਵਜੋਤ ਸਿੱਧੂ ਲਈ ਸਰ ਤੁਸੀਂ ਹੁਣ ਬੂਹੇ ਬੰਦ ਕਰਤੇ ਆ ਬਰਸਰ ਸਾਹਿਬ ਨਹੀਂ ਨਹੀਂ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਵੀ ਕੋਈ ਵੀ ਚੰਗਾ ਇਨਸਾਨ ਆਉਣਾ ਚਾਹੁੰਦਾ ਵੈਲਕਮ ਹੈ ਪਰ ਸ਼ਰਤ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਨੀਤੀਆਂ ਔਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਲੀਡਰਸ਼ਿਪ ਥੱਲੇ ਆਵੇ ਇਹ ਨਹੀਂ ਹੈ ਕਿ ਆਪਣੀ ਲੀਡਰਸ਼ਿਪ ਲੈ ਕੇ ਆਵੇ ਪਹਿਲੀ ਗੱਲ ਦੂਜੀ ਗੱਲ ਮੈਂ ਕਾਂਗਰਸ ਬਾਰੇ ਕਲੀਅਰ ਕਰਦਾ ਕਾਂਗਰਸ ਪਾਰਟੀ ਦਾ ਬੌਸ ਅੱਜ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੈ ਪਿਛਲੇ 4 ਸਾਲਾਂ ਤੋਂ ਜਿਸ ਦਿਨ ਤੋਂ ਸੀਐਮ ਬਣੇ ਨੇ ਉਹ ਬੌਸ ਨੇ ਕਾਂਗਰਸ ਪਾਰਟੀ ਦੇ ਬਾਕੀ ਚਾਹੇ ਕੋਈ ਪ੍ਰਤਾਪ ਬਾਜਵਾ ਚਾਹੇ ਨਵਜੋਤ ਸਿੱਧੂ ਹੈ ਠੀਕ ਹੈ ਆਪਣੀ ਹੋਣ ਦੀ ਲੜਾਈ ਲੜਦੇ ਨੇ ਲੜਨੀ ਚਾਹੀਦੀ ਹੈ ਪਰ ਪਰਫਾਰਮੈਂਸ ਕੀ ਹੈ ਸਿੱਧੂ ਸਾਹਿਬ ਦੀ ਪਿਛਲੇ ਸਮਿਆਂ ਦੀ ਜਿੱਥੇ ਐਡਾ ਵੱਡਾ ਕਿਸਾਨੀ ਦੀ ਮੂਵਮੈਂਟ ਉੱਠੀ ਹੈ 1,00,000 ਉਹਨਾਂ ਦੇ ਮੂੰਹੋਂ ਨਿਕਲਿਆ ਨੀ ਅੱਜ ਤੱਕ ਸ਼ਰਾਬ ਪੀ ਕੇ ਤਰਨ ਤਾਰਨ ਚ 150 ਤੋਂ ਵੱਧ ਬੰਦੇ ਲੋਕ ਨਕਲੀ ਸ਼ਰਾਬ ਕਾਂਗਰਸੀਆਂ ਦੇ ਫੈਕਟਰੀਆਂ ਚੋਂ ਗਈ ਲੋਕ ਮਰ ਗਏ 1,00,000 ਉਹਨਾਂ ਦੇ ਮੂੰਹ ਚੋਂ ਨਿਕਲਿਆ ਨੀ ਸਾਰੇ ਵੈਲਕਮ ਵੈਲਕਮ ਹੈ ਹੁਣ ਤੁਹਾਡੇ ਲਫ਼ਜ਼ਾਂ ਤੋਂ ਮੈਨੂੰ ਲੱਗ ਗਿਆ ਨਵਜੋਤ ਸਿੱਧੂ ਲਈ ਬੂਹੇ ਤੁਸੀਂ ਬੰਦ ਕਰਤੇ ਆ ਸਾਡੇ ਵੱਲੋਂ ਤਾਂ ਸਾਰਿਆਂ ਦਾ ਜੀਆ ਨੂੰ ਔਰ ਸਾਡੀਆਂ ਸਰ ਕੰਮ ਤਾਂ ਉਹ ਕਰਦੇ ਨੀ ਗਏ ਸਰ ਫਿਰ ਵੀ ਤੁਸੀਂ ਵੈਲਕਮ ਕਰੀ ਜਾਂਦੇ ਹੋ ਬਰਸਰ ਸਾਹਿਬ ਅਸੀਂ ਤਾਂ ਜਿਹੜਾ ਮੈਂ ਪਹਿਲਾਂ ਲਫ਼ਜ਼ ਇਹ ਵਰਤਿਆ ਕਿ ਸਾਡੀਆਂ ਨੀਤੀਆਂ ਨੂੰ ਮੰਨ ਕੇ ਕੰਮ ਕਰਨ ਗੱਲਾਂ ਬਾਤਾਂ ਨਾਲ ਨਹੀਂ ਚੱਲਣਾ ਵਿਚਾਰ ਤਾਂ ਇੱਕ ਪਿੰਡ ਚ ਮੇਰੇ ਵਰਗੇ ਛੋਟੇ ਜਿਹੇ ਵਰਕਰ ਦੇ ਵੀ ਵਧੀਆ ਹੋ ਸਕਦੇ ਨੇ ਵਿਚਾਰ ਜਦ ਤੱਕ ਇੰਪਲੀਮੈਂਟ ਨਹੀਂ ਹੁੰਦੇ ਪੰਜਾਬ ਦਾ ਕੁਛ ਨਹੀਂ ਬਣਨਾ ਹੈਗਾ ਚਲੋ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਕਾਂਗਰਸ 'ਚ ਰੱਫੜ ਕਿਉਂ ਪਿਆ ਹੈਗਾ ਇਹਦੇ ਸਵਾਲ ਇੱਕ ਹੋਰ ਵੀ ਹੈਗਾ ਜਿਹੜਾ ਸਵਾਲ ਅਸੀਂ ਸਾਰੇ ਛੱਡਦੇ ਪਏ ਹਾਂ ਉਹ ਸਵਾਲ ਇਹ ਹੈਗਾ ਕਾਂਗਰਸ ਦੀ ਕਾਰਗੁਜ਼ਾਰੀ ਇਹਨਾਂ ਸਾਲਾਂ ਦੇ ਵਿੱਚ ਕਾਂਗਰਸ ਦਾ ਰਿਪੋਰਟ ਕਾਰਡ ਕੀ ਹੈਗਾ ਉਸ 'ਤੇ ਵੱਖਰੀ ਡਿਬੇਟ ਹੋਊਗੀ ਕਦੇ ਅਸੀਂ ਉਹ ਲਗਾਤਾਰ ਕਰਦੇ ਵੀ ਰਹਿੰਦੇ ਹਾਂ ਹੁਣ ਵੀ ਕਰਾਂਗੇ ਪਰ ਉਹ ਸਵਾਲ ਛੋਟਾ ਪੈ ਰਿਹਾ ਅਤੇ ਆ ਜਿਹੜੇ 3 ਚਿਹਰੇ ਤੁਸੀਂ ਦੇਖਦੇ ਪਏ ਹੋ ਇਹ 3 ਚਿਹਰੇ ਵੱਡੇ ਸਾਹਮਣੇ ਆ ਰਹੇ ਆ ਕਿਉਂ ਆ ਰਹੇ ਆ ਸਵਾਲ ਇਹੀ ਆ ਕਿਤੇ ਤੁਹਾਨੂੰ ਮੁੱਦਿਆਂ ਨੂੰ ਭੁਲਾਉਣਾ ਤਾਂ ਨਹੀਂ ਚਾਹੁੰਦੀ ਕਾਂਗਰਸ ਤੁਸੀਂ ਮੁੱਦੇ ਭੁੱਲ ਜਾਓ ਕਿਸਾਨ ਸੰਘਰਸ਼ ਆ ਜਿਹੜਾ ਤੁਸੀਂ ਉਹਨੂੰ ਭੁੱਲ ਜਾਓ ਖੇਤੀ ਕਾਨੂੰਨ ਦਾ ਮੁੱਦਾ ਤੁਸੀਂ ਉਹਨੂੰ ਭੁੱਲ ਜਾਓ ਸੈਂਟੀਮੈਂਟਸ ਜਿਹੜਾ ਵੋਟ ਪਿਛਲੀ ਵਾਰੀ ਹੋਇਆ ਸੀ 2017 ਵਿੱਚ ਕਿ 2022 ਵਿੱਚ ਸਿਰਫ ਉਸ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ ਵਾਪਸ ਆ ਰਿਹਾ ਬੇਅਦਬੀ ਤੋਂ ਗੋਲੀਕਾਂਡ ਤੱਕ ਪੰਜਾਬ ਕਾਂਗਰਸ ਪਏ ਰੱਫੜ 'ਚ ਨਵਾਂ ਕੀ ਨਿਕਲੇਗਾ ਖੜਿਆਲ ਸਾਹਿਬ ਤੁਸੀਂ ਬੜੀ ਸਾਫ਼ ਕਰਤਾ ਬੜੇ ਸਾਫ਼ ਲਫ਼ਜ਼ਾਂ ਵਿੱਚ ਤੁਸੀਂ ਕਹਿਤਾ ਕਿ ਨਵਜੋਤ ਸਿੱਧੂ ਅਪਰਚੁਨਿਟਿਸਟ ਆ ਪ੍ਰਤਾਪ ਸਿੰਘ ਬਾਜਵਾ ਵੀ ਮੌਕਾ ਪ੍ਰਸਤ ਹੈ ਖੜਿਆਲ ਸਾਹਿਬ ਦੇਖੋ ਡਿਪੈਂਡ ਕਰਦਾ ਹੁੰਦਾ ਕਿ ਬੰਦੇ ਦੀ ਡਿਮਾਂਡ ਕੀ ਹੈ ਬੰਦਾ ਕਰਨਾ ਕੀ ਚਾਹੁੰਦਾ ਉਹਨਾਂ ਦੀ ਡਿਮਾਂਡ ਹੈ ਸਰ ਚੀਫ ਮਿਨਿਸਟਰ ਬਣਨਾ ਪੰਜਾਬ ਦਾ ਪ੍ਰਤਾਪ ਸਿੰਘ ਬਾਜਵਾ ਤੁਹਾਨੂੰ ਡਿਮਾਂਡ ਨਹੀਂ ਪਤਾ ਮੈਂ ਦੱਸ ਰਿਹਾ ਸਰ ਮੈਂ ਡਿਮਾਂਡ ਕੇਪੀ ਸਿੰਘ ਜੀ ਕੁਛ ਤੁਹਾਨੂੰ ਨਹੀਂ ਪਤਾ ਹੋਣਗੇ ਜਿਹੜੀਆਂ ਸਾਨੂੰ ਇੰਟਰਨਲੀ ਪਤਾ ਲੱਗ ਚਲੋ ਠੀਕ ਹੈ ਇੰਟਰਨਲੀ ਸਰ ਜਿੰਨੀਆਂ ਦੱਸ ਸਕਦੇ ਦੱਸ ਮੈਂ ਨਾਮ ਲੈ ਰਿਹਾ ਸਰ ਕੱਲੇ ਕੱਲੇ ਬੰਦੇ ਡਿਮਾਂਡ ਦੱਸ ਦਿਓ ਸਰ ਪਲੀਜ਼ ਖੜਿਆਲ ਸਾਹਿਬ ਸਰ ਇੱਕ ਮਿੰਟ ਸਰ ਸੁਣ ਲਓ ਨਾ ਸਰ ਸੁਣ ਲਿਆ ਕਰੋ ਸਰ ਸੁਣਨ ਦਾ ਮਾਦਾ ਰੱਖਿਆ ਕਰੋ ਪਲੀਜ਼ ਤੁਹਾਨੂੰ ਸਭ ਤੋਂ ਜ਼ਿਆਦਾ ਟਾਈਮ ਮਿਲ ਰਿਹਾ ਸਰ ਤੁਹਾਡਾ ਹੀ ਮੁੱਦਾ ਸੁਖਜਿੰਦਰ ਸਿੰਘ
I'm sorry, what? ਸੁਖਜਿੰਦਰ ਸਿੰਘ ਰੰਧਾਵਾ ਦੀ ਕੀ ਡਿਮਾਂਡ ਹੈ? ਦੇਖੋ ਮੈਂ ਤੁਹਾਨੂੰ ਇੱਥੇ ਕਲੀਅਰ ਕੱਟ ਹੁਣ ਜਵਾਬ ਦੇਣ ਲੱਗਿਆ ਹੈ। ਡਿਮਾਂਡ ਉਹਨਾਂ ਦੀ ਇਹ ਹੈਗੀ ਹੈ ਕਿ ਫਸਟ ਆਫ ਆਲ ਦੇ ਵਾਂਟ ਅ ਸਿਗਨੀਫੀਕੈਂਟ ਪੋਰਟਫੋਲੀਓ ਇਨ ਦਾ ਪਾਰਟੀ। ਅੱਛਾ, ਦੂਜੀ ਗੱਲ ਉਹ ਗਾਈਜ਼ ਇਹ ਰੱਖ ਰਹੇ ਹੈ ਕਿ ਵੀ ਵਾਂਟ ਟੂ ਡਿਵੈਲਪ, ਵੀ ਵਾਂਟ ਕਿ ਪੋਲ ਪ੍ਰੋਮਿਸਸ ਡਿਲੀਵਰ ਹੋਣ ਐਟਸੈਟਰਾ। ਹਾਊਏਵਰ ਇੱਥੇ ਮੈਂ ਤੁਹਾਨੂੰ ਹੁਣ ਸੱਚ ਦੱਸ ਦਿੰਦਾ, ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਉਹਨੂੰ ਪੋਜੀਸ਼ਨ ਦੀ ਮਿਨਿਸਟੀਰੀਅਲ ਪੋਸਟ ਦੀ ਲੋੜ ਨਹੀਂ ਹੁੰਦੀ। ਅਗਲੀ ਗੱਲ ਇਹ ਹੈ ਕਿ ਖੜਿਆਲ ਸਾਹਿਬ ਸਿੰਘ ਸਾਹਿਬ, ਡਿਮਾਂਡਸ ਡੂ ਨਾਟ ਮੈਟਰ, ਵਾਟ ਮੈਟਰਸ ਇਜ਼ ਕਿ ਜਿਹੜੇ ਕੰਮ ਹੈਗੇ ਆ ਉਹ ਪੂਰੇ ਹੋਣ, ਡਿਵੈਲਪਮੈਂਟ ਹੋਵੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਹੋਵੇ, ਜਸਟਿਸ ਸ਼ੁਡ ਬੀ ਇਨਸ਼ੋਰਡ। ਤੁਸੀਂ ਆਪਦੀ ਗੱਲ ਦੇ ਪਾਸੇ ਹੋਏ ਨੇ ਸਰ, ਮੈਂ ਤਾਂ ਤੁਹਾਡੇ ਸਵਾਲ ਹੀ ਕਰਦਾ ਪਿਆ ਸਰ, ਮੇਰੇ ਤਾਂ ਕੋਈ ਸਵਾਲ ਨਹੀਂ ਹੁੰਦਾ, ਤੁਹਾਡਾ ਸਵਾਲ ਹੀ ਹੈ ਸਰ। ਡਿਫਲੈਕਟ ਨਾ ਕਰੋ ਟੌਪਿਕ ਤੋਂ, ਜਿਹੜਾ ਟੌਪਿਕ ਆ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਜਵਾਬ। ਸਰ ਟੌਪਿਕ ਤੇ ਆ ਰਿਹਾ ਸਰ, ਟੌਪਿਕ ਤੇ ਹੀ ਹੈ ਮੈਂ। ਮੈਂ ਤਾਂ ਇਹਨਾਂ ਬੰਦੇ ਡਿਮਾਂਡ ਪੁੱਛ ਰਿਹਾ ਸਰ, ਤੁਸੀਂ ਕਹਿ ਰਹੇ ਹੋ ਨਾ ਸਰ ਮੀਟਿੰਗ ਹੋਈ ਹੈ, ਮੀਟਿੰਗ ਵਿੱਚ ਇਹ ਬੰਦੇ ਸ਼ਾਮਲ ਸੀ ਜਾਂ ਨਹੀਂ? ਮੈਂ ਉਹਦੇ ਹਿਸਾਬ ਨਾਲ ਤੁਹਾਨੂੰ ਇਹੀ ਚੀਜ਼ ਦੱਸੀ ਹੈ ਕਿ ਡਿਮਾਂਡਸ ਜਿਹੜੇ ਜਿਹੜੇ ਮੀਟਿੰਗ ਕਰ ਰਹੇ ਆ, ਕੈਪਟਨ ਸਾਹਿਬ ਨੇ ਕਦੇ ਕਿਸੇ MLA ਨੂੰ, ਮਿਨਿਸਟਰ ਨੂੰ ਨਾ ਨਹੀਂ ਕੀਤੀ, ਇੱਥੇ ਆਓ ਡਿਸਕਸ ਕਰੋ, ਸੋਲੂਸ਼ਨਸ ਦਿਓ। ਇਨਫੈਕਟ ਕੈਪਟਨ ਸਾਹਿਬ ਨੇ ਜੋ ਜੋ ਪੰਜਾਬ ਲਈ ਕੀਤਾ, ਤੁਸੀਂ ਮੀਟਿੰਗਸ ਦੇਖ ਲਓ, ਜਿਹੜੀ ਕੋਵਿਡ ਸਿਚੁਏਸ਼ਨ ਹੈਂਡਲ ਹੋਈ ਹੈ, ਪੰਜਾਬ ਦੇ ਕੇਸਿਸ ਘਟੇ ਹੈ, ਐਵਰੀਥਿੰਗ ਇਜ਼ ਬਿਕੋਜ਼ ਆਫ ਸਰ। ਪਾਸੇ ਨਾ ਜਾਈਏ, ਆਪਾਂ ਇਸ਼ੂ ਤੇ ਰਹੀਏ ਸਰ, ਇਸ਼ੂ ਤੇ ਰਹੀਏ ਪਲੀਜ਼। ਖੜਿਆਲ ਸਾਹਿਬ ਇੱਕ ਮਿੰਟ, ਪਲੀਜ਼ ਸਰ ਆਜੂਗਾ, ਵਾਪਸ ਆਜੂ। ਖੜਿਆਲ ਸਾਹਿਬ ਆਪਾਂ ਇਸ਼ੂ ਤੋਂ ਭਟਕ ਜਾਂਦੇ ਹਾਂ ਸਰ, ਚੰਗਾ ਨਹੀਂ ਲੱਗਦਾ ਸਰ, ਸਾਡਾ ਦਰਸ਼ਕ ਬੜਾ ਧਿਆਨ ਨਾਲ ਦੇਖਦਾ। ਪਲੀਜ਼ ਸਰ ਮੈਂ ਜਵਾਬ ਵਾਪਸ ਆਜੂਗਾ ਸਰ, ਵਾਪਸ ਆਜੂ ਖੜਿਆਲ ਸਾਹਿਬ, ਵਾਪਸ ਆਜੂਗਾ। ਬਰਸਰ ਸਾਹਿਬ ਤੁਸੀਂ ਸਰ, ਵੈਸੇ ਮੈਂ ਸਵਾਲ ਵਾਰ ਵਾਰ ਕਰ ਰਿਹਾ ਸਰ, ਪਤਾ ਨਹੀਂ ਮੈਂ ਕਿਉਂ ਸਵਾਲ ਆ ਜਾਂਦਾ ਜਦੋਂ ਬਰਸਰ ਸਾਹਿਬ ਤੁਸੀਂ ਮੇਰੇ ਸਾਹਮਣੇ ਹੁੰਦੇ ਹੋ। ਬਰਸਰ ਸਾਹਿਬ ਤੁਸੀਂ ਉਦੋਂ ਬਹੁਤ ਵੱਡੇ ਅਹੁਦੇ 'ਤੇ ਰਹੇ ਹੋ, ਪੋਲੀਟਿਕਲ ਐਡਵਾਈਜ਼ਰ ਰਹੇ ਹੋ ਸੀ ਐੱਮ ਸਾਹਿਬ ਦੇ, ਮੈਂ ਉਦੋਂ ਤੁਹਾਡਾ ਇੰਟਰਵਿਊ ਵੀ ਕੀਤਾ ਸੀ, ਮੈਨੂੰ ਯਾਦ ਹੈ। ਬਰਸਰ ਸਾਹਿਬ, ਕੈਪਟਨ ਅਮਰਿੰਦਰ ਸਿੰਘ ਆਪਦੇ ਨੇੜਲੇ ਬੰਦਿਆਂ ਦੀ ਕਿੰਨੀ ਸੁਣਦੇ ਆ, ਅਤੇ ਉਹਨਾਂ ਦੀ ਕੈਬਨਿਟ ਹੈ ਉਹਨਾਂ ਦੀ ਕਿੰਨੀ ਸੁਣਦੇ? ਬਰਸਰ ਸਾਹਿਬ ਅੱਜ ਥੋੜ੍ਹਾ ਜਿਹਾ ਦੱਸ ਦਿਓ ਕਿਰਪਾ ਕਰਕੇ, ਇਮਾਨਦਾਰ ਨਾਲ ਦੱਸਿਓ ਬਰਸਰ ਸਾਹਿਬ। ਨਹੀਂ ਮੈਂ ਤਾਂ ਬੜਾ ਕਲੀਅਰ ਆ, ਮੈਂ ਇਮਾਨਦਾਰੀ ਨਾਲ, ਮੈਂ ਤਾਂ ਡੰਕੇ ਦੀ ਚੋਟ ਤੇ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਨਾ ਆਪਣੇ ਕਿਸੇ ਮੰਤਰੀ ਦੀ, ਨਾ ਕਿਸੇ ਨੇੜਲੇ ਸਾਥੀ ਦੀ, ਨਾ ਕਿਸੇ ਪੋਲੀਟੀਕਲ ਸਾਥੀ ਦੀ ਕੋਈ ਸਲਾਹ ਨਹੀਂ ਲੈਂਦੇ, ਸਿਰਫ ਜੋ ਅਫਸਰਸ਼ਾਹੀ ਕਰਦੀ ਆ ਉਹਦੇ ਤੇ ਸਹੀ ਪਾ ਦਿੰਦੀ। ਔਰ ਇਹੀ ਟ੍ਰੈਜਡੀ ਹੈ, ਬੀਬੀ ਭੱਠਲ ਹਰਜਿੰਦਰ ਕੌਰ ਨੇ ਵੀ ਉਦੋਂ ਤਾਂ ਹੀ ਬਗਾਵਤ ਕੀਤੀ ਸੀ, ਔਰ ਕਿੰਨੇ ਮੰਤਰੀ ਉਹਨਾਂ ਦੇ ਨਾਲ ਗਏ ਸੀ ਜਦੋਂ 2005 ਦੇ ਵਿੱਚ ਗਏ ਨੇ ਦਿੱਲੀ ਕੈਪਟਨ ਸਾਹਿਬ ਦੇ ਖਿਲਾਫ, ਮੈਂ ਉਦੋਂ ਵੀ ਨਾਲ ਸੀਗਾ। ਔਰ ਅੱਜ ਵੀ ਹਾਲਾਤ ਉੱਧਰ ਨੂੰ ਤੁਰ ਰਹੇ ਨੇ, ਅੱਜ ਕਾਂਗਰਸ ਕੋਲੇ ਕੋਈ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਦਾ ਕੋਈ ਪਲਾਨਿੰਗ ਨਹੀਂ ਹੈਗੀ, ਇਹ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆਪਸੀ ਫੁੱਟ ਦਾ, ਆਪਸੀ ਡਰਾਮੇਬਾਜ਼ੀਆਂ, ਉਹਦੇ ਖਿਲਾਫ ਚਿੱਠੀ ਲਿਖਦਾ, ਉਹਦੇ ਖਿਲਾਫ ਲਿਖਦਾ, ਇਹ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ ਹੈ, ਜਿਹੜੇ ਪੰਜਾਬ ਦੇ ਲੋਕ ਬਿਲਕੁਲ ਨਹੀਂ ਹੋਣਗੇ। ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਕਾਂਗਰਸ ਦੀ ਪਰਫਾਰਮੈਂਸ ਜ਼ੀਰੋ ਹੈ, ਇਸ ਲਈ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇਹ ਆਪਣੀ ਲੜਾਈ ਦਾ ਡਰਾਮਾ ਕਰ ਰਹੇ ਨੇ। ਆ ਪਿਛਲੇ ਸਵਾ ਚਾਰ ਸਾਲਾਂ 'ਚ ਤਾਂ ਕੁਛ ਕੀਤਾ ਨਹੀਂ, ਅੱਜ ਕੀ ਕਰ ਲੈਣਗੇ ਇਹ? ਬਰਸਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਡਰਾਮਾ ਹੈ ਸਾਰਾ ਕੁਛ, ਸਰ ਜੇ ਡਰਾਮਾ ਹੈ, ਇਸ ਡਰਾਮੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਕੀ ਬਣੂਗਾ ਸਰ? ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਕਿ ਕਾਂਗਰਸ ਦਾ ਇੱਕ ਕਲਚਰ ਹੈ, ਉਹਦੇ ਵਿੱਚ ਸੈਂਟਰ ਹਾਈ ਕਮਾਂਡ ਜਿਹਨੂੰ ਬੌਸ ਬਣਾ ਦਿੰਦੀ ਹੈ ਉਹਦੀ ਮੁਤਾਬਕ ਹੀ ਚੱਲਦਾ। ਅੱਜ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਬੌਸ ਉਹਨਾਂ ਨੇ ਬਣਾ ਕੇ ਭੇਜਿਆ ਹੋਇਆ ਕਾਂਗਰਸ ਪਾਰਟੀ ਦਾ, ਉਹਦੇ ਵਿੱਚ ਪ੍ਰਧਾਨ ਵੀ ਉਹਦੇ ਅੰਡਰ ਚੱਲ ਰਿਹਾ ਹੈ। ਔਰ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਐਪੀਸੋਡ ਹੈ, ਪਿਛਲੇ ਸਵਾ ਚਾਰ ਸਾਲ ਤੋਂ ਉਹ ਸਰਕਾਰ ਦੇ ਵਿੱਚ ਨੇ, ਹੁਣ ਲਾਸਟ ਈਅਰ ਜਦੋਂ ਸਾਰੀ ਗੱਲ ਗੱਡੀ ਲੰਘ ਗਈ, ਹੁਣ ਉਹਨਾਂ ਨੂੰ ਮੁੱਦੇ ਯਾਦ ਆ ਰਹੇ ਨੇ, ਹੁਣ ਉਹਨਾਂ ਨੂੰ ਆਪਣੀ ਹੋਣ ਦੀ ਗੱਲ ਯਾਦ ਆ ਰਹੀ ਹੈ। ਠੀਕ, ਮੌਕਾ ਸਿੱਧਾ ਉਦੋਂ ਕਿਉਂ ਨਹੀਂ ਪਾਉਂਦੇ? ਅੱਜ ਵੀ ਜਾ ਕੇ ਗੱਲ ਕਰਨ ਕੈਪਟਨ ਅਮਰਿੰਦਰ ਸਿੰਘ ਨਾਲ, ਜਦੋਂ ਕੌਫੀ ਤੇ ਬੁਲਾ ਲਿਆ, ਜਦੋਂ ਲੰਚ ਤੇ ਬੁਲਾ ਲਿਆ, ਡਿਨਰ ਤੇ ਬੁਲਾ ਗਿਆ, ਉਦੋਂ ਸਾਰੇ ਮੁੱਦੇ ਖਤਮ ਹੋ ਜਾਂਦੇ ਨੇ, ਔਰ ਜਦੋਂ ਨਹੀਂ ਪੁੱਛ ਕੇ ਚੁੱਪਦੀ ਉਦੋਂ ਮੁੱਦੇ ਖੜੇ ਹੋ ਜਾਂਦੇ ਨੇ। ਇਹ ਕਾਂਗਰਸ ਦਾ ਕਲਚਰ ਹੈ। ਠੀਕ ਹੈ, ਮੈਂ ਵਾਪਸ ਆਊਂਗਾ। ਕਲੀਅਰ ਸਾਹਿਬ, ਸਰ ਇੱਕ ਇਲਜ਼ਾਮ ਤੁਹਾਡੇ ਬਾਰੇ ਲੱਗਦਾ ਪਿਆ ਕਿ ਤੁਸੀਂ ਰਲ ਕੇ ਮੈਚ ਖੇਡਦੇ ਪਏ ਹੋ, ਇਹ ਇਹ ਬੜਾ ਸੌਖਾ ਇਹ ਗੱਲ ਕਹਿਣੀ, ਪਰ ਉਹ ਸੌਖੇ ਦੇ ਵਿਚਾਲੇ ਸਰ ਇਹ ਸਾਬਤ ਹੋ ਰਿਹਾ, ਜਿਹੜੇ ਵਿਰੋਧੀ ਧਿਰ ਤੁਹਾਡੀ ਬੈਠੀ ਆਮ ਆਦਮੀ ਪਾਰਟੀ, ਇਹ ਕਹਿੰਦੀ ਪਈ ਹੈ ਕਿ ਹੋਰ ਤੁਹਾਨੂੰ ਪ੍ਰੂਫ ਕੀ ਚਾਹੀਦੇ, ਸਭ ਕੁਝ ਦਿਖਦਾ ਪਿਆ ਨੰਗਾ ਚਿੱਟਾ। ਸਰ ਕੈਪਟਨ ਅਮਰਿੰਦਰ ਸਿੰਘ ਨਾਲ ਇੰਨੇ ਨੇੜਲੇ ਰਿਸ਼ਤੇ ਤੁਹਾਡੇ? ਕਲੀਅਰ ਸਾਹਿਬ, KP ਜੀ, ਅਗਰ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਕਿ 2002 ਤੋਂ ਬਾਅਦ ਇੱਕ ਪੋਲੀਟੀਕਲ ਜੇ ਲੜਾਈ ਸ਼ੁਰੂ ਹੋਈ ਹੈ ਤਾਂ ਉਹ ਬਾਦਲ ਵਰਸਿਸ ਹਮੇਸ਼ਾ ਕੈਪਟਨ ਹੀ ਰਹੀ ਹੈ, ਔਰ ਇਹ ਪਰਸਨਲ ਲੈਵਲ ਤੇ ਗਈ, ਕੈਪਟਨ ਸਾਹਿਬ ਹੀ ਇਹਨੂੰ ਲੈ ਕੇ ਗਏ ਔਰ ਅੱਜ ਤੱਕ ਜਾਰੀ ਹੈ। ਔਰ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਇੱਕ ਚੀਜ਼ ਬਿਲਕੁਲ ਸਪਸ਼ਟ ਹੋ ਗਈ ਹੈ ਕਿ ਕਿਸ ਤਰੀਕੇ ਕੈਪਟਨ ਸਾਹਿਬ ਦੀ ਕਮਾਂਡ ਦੇ ਨੀਚੇ ਚੱਲਦੀ ਸਿੱਟ ਬਾਦਲ ਪਰਿਵਾਰ ਦਾ ਸਿਆਸੀ ਕਤਲ ਕਰਨਾ ਚਾਹੁੰਦੀ ਸੀ, ਜਿਹਨੂੰ ਹਾਈ ਕੋਰਟ ਦੇ ਫੈਸਲੇ ਨੇ ਲੋਕਾਂ ਦੇ ਸਾਹਮਣੇ ਨੰਗਾ ਕੀਤਾ। ਸੋ ਇਹ ਗੱਲ ਤਾਂ ਹੁਣ ਹਾਈ ਕੋਰਟ ਦੇ ਫੈਸਲੇ 'ਚ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਕਾਂਗਰਸ, ਜਿਹੜੇ ਅਮਰਿੰਦਰ ਸਿੰਘ ਬਾਦਲਾਂ ਦਾ ਸਿਆਸੀ ਕਤਲ ਕਰਨਾ
ਉਹਨਾਂ ਨੂੰ ਝੂਠਾ ਫਸਾਉਣਾ ਚਾਹ ਰਹੇ ਸੀ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ, ਤੋ ਰਲੇ ਮਿਲੇ ਦੀ ਗੱਲ ਤਾਂ ਉਹ ਨਹੀਂ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਕੋਲੇ ਪੰਜਾਬ ਦੇ ਵਿੱਚ ਕੋਈ ਮੁੱਦਾ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹਨਾਂ ਦਾ ਦਿੱਲੀ ਮਾਡਲ ਕਰੋਨਾ ਨੇ ਇੰਨੇ ਬੁਰੇ ਤਰੀਕੇ ਨਾਲ ਫੇਲ ਕੀਤਾ ਲੋਕਾਂ ਦੇ ਵਿੱਚ, ਤਰਾਹੀ ਮਾਮ ਮੱਚ ਗਿਆ। ਇਸ਼ੂ ਤੋਂ ਪਟਕੇ ਨਾ ਸਰ, ਜੇ ਕਰੋਨਾ ਦੀ ਗੱਲ ਕਰਨੀ ਹੈ ਸਰ, ਉਦੋਂ ਤੁਸੀਂ ਵੀ ਉਹਨਾਂ ਉਹ ਸਰਕਾਰ ਵਿੱਚ ਸੀ ਜਿਹੜੀ ਲੋਕਡਾਊਨ ਲਾਉਂਦੀ ਪਈ ਸੀ 21 ਦਿਨ ਵਾਸਤੇ ਕਹਿ ਰਹੀ ਸੀ। ਮਾਫ ਕਰਨਾ, ਆਪਾਂ ਨਾ ਗੱਲ ਕਰੀਏ, ਉਦੋਂ ਹੀ ਆਰਡੀਨੈਂਸ ਲਿਆਂਦੇ ਗਏ ਸੀ 5 ਜੂਨ ਨੂੰ, ਆਪਾਂ ਨਾ ਕਰੀਏ। ਹਾਂ ਬਰਸ ਸਾਹਿਬ ਬੋਲੋ। ਮੈਂ ਇਹ ਕਹਿਣਾ ਚਾਹੁੰਦਾ ਹਾਂ ਅੱਜ ਪੰਜਾਬ ਦੇ ਵਿੱਚ ਇਹ ਦੱਸਣ ਦੀ ਲੋੜ ਨੇ ਕਿ ਕੈਪਟਨ ਤੇ ਕੈਪਟਨ ਪਰਿਵਾਰ ਤੇ ਬਾਦਲ ਪਰਿਵਾਰ 'ਚ ਕੋਈ ਫਰਕ ਹੈ। ਦੋਨੋਂ ਇੱਕ ਨੇ, ਪਿਛਲੇ ਸਮੇਂ ਦੇ ਜਿੰਨੇ ਵੀ ਕੇਸ ਇੱਕ ਦੂਏ ਦੇ ਖਿਲਾਫ਼ ਪਾਏ, ਸਰਕਾਰ ਜਾਣ ਤੋਂ 8-9 ਮਹੀਨੇ ਪਹਿਲਾਂ ਵਾਪਸ ਲੈਂਦੇ ਰਹੇ ਨੇ, ਚਾਹੇ ਸਿਟੀ ਸੈਮ ਦਾ ਸੀਗਾ, ਬਾਦਲਾਂ ਨੇ ਲਿਆ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ਼, ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀਆਂ ਯਾਰੀਆਂ ਪਗਾਈਆਂ ਨੇ, ਦੋਨੋਂ ਪਰਿਵਾਰ ਰਲ ਮਿਲ ਕੇ। ਚਲੋ ਠੀਕ ਹੈ ਸਰ, ਠੀਕ ਹੈ ਸੀਗਾ। ਪਲੀਜ਼ ਬਰਸ ਸਾਹਿਬ, ਠੀਕ ਹੈ ਕਲੀਅਰ ਸਾਹਿਬ, ਥੈਂਕ ਯੂ। ਮਾਲੀ ਸਾਹਿਬ ਸਰ, ਕਲੋਜ਼ਿੰਗ ਰਿਮਾਰਕਸ ਤੁਹਾਡੇ ਚਾਹੀਦੇ ਆ। ਮਾਲੀ ਸਾਹਿਬ ਸਰ, ਹੁਣ ਇਹ ਸਾਰੇ ਬਰਸਰ ਸਾਹਿਬ ਨੇ ਵੀ 2-3 ਵਾਰੀ ਵਿੱਚ ਕਹਿਤਾ ਇਹ ਆਪਦੀ ਹੋਣ ਦੀ ਲੜਾਈ ਲੜਦੇ ਪਏ ਆ। ਸਰ ਮੈਂ ਤਾਂ ਇੱਥੇ ਪੰਜਾਬ ਦੇ ਹੋਣ ਦਾ ਸਵਾਲ ਲੈ ਕੇ ਬੈਠਾ ਹੋਇਆ, ਅਤੇ ਅਸੀਂ ਸਰ ਇਹਨਾਂ ਦੇ ਹੋਣ ਦੀ ਗੱਲ ਕਰਦੇ ਪਏ ਹਾਂ। ਮਾਲੀ ਸਾਹਿਬ ਮੇਰਾ ਤਾਂ ਸਵਾਲ ਪੰਜਾਬ ਦੀ ਹੋਣ ਦਾ, ਤੁਸੀਂ ਤਾਂ ਪੰਜਾਬ ਬਾਰੇ ਬੜੇ ਚਿੰਤਕ ਹੋ ਮਾਲੀ ਸਾਹਿਬ, ਤੁਸੀਂ ਤਾਂ ਕਿਤਾਬ ਵੀ ਲਿਖੀ ਹੈ ਉਹ 'ਤੇ, ਪੰਜਾਬ ਦੀ ਗੱਲ ਕਰਦੇ ਹੋ ਤੁਸੀਂ ਮਾਲੀ ਸਾਹਿਬ, ਅਸੀਂ ਪੰਜਾਬ ਦੀ ਗੱਲ ਹੀ ਨਹੀਂ ਕਰਦੇ ਪਏ। ਪੰਜਾਬ ਦੇ ਜਿਹੜੇ ਮਸਲੇ ਨੇ, ਮੰਗਾਂ ਨੇ, ਉਹ ਸਿਆਸਤ ਨਾਲ ਜੁੜੇ ਹੋਏ ਨੇ, ਸਿਆਸਤ ਵਿਚਾਰਾਂ ਦੀ ਹੁੰਦੀ ਆ। ਹੁਣ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਨਵਜੋਤ ਸਿੰਘ ਸਿੱਧੂ ਦੇ ਵੱਖਰੇ ਵਿਚਾਰ ਨੇ, ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਲੈ ਕੇ ਦੇਖ ਲਓ, ਸ਼ਰਾਬ ਮਾਫੀਆ ਕਿਵੇਂ ਖਤਮ ਹੋ ਸਕਦਾ, ਸੈਂਡ ਮਾਫੀਆ ਕਿਵੇਂ ਖਤਮ ਹੋ ਸਕਦਾ, ਆ ਕਲੋਨੀਆਂ ਨੂੰ ਮੁੜ ਕੇ ਉਹ ਕਰਦੇ ਹੋ ਕਿਵੇਂ ਹੋ ਸਕਦਾ, ਜਿਹੜੀਆਂ ਘਰਲਾਂ ਪੈਂਦੀਆਂ ਨੇ ਟੈਕਸ ਚੋਰੀ ਦੀਆਂ ਉਹ ਕਿਵੇਂ ਹੋ ਸਕਦੀਆਂ ਨੇ ਉਹਦੇ ਉੱਤੇ, ਕਿਉਂਕਿ ਇਹ ਸਾਰੀਆਂ ਪਾਰਟੀਆਂ ਦੀ ਇੱਕ ਨੀਤੀ ਆ, ਇਸ ਕਰਕੇ ਉਹਨਾਂ ਦੀ ਗੱਲ ਨਹੀਂ ਕਰਨਗੇ। ਈਵਨ ਹੁਣ ਤੁਸੀਂ ਕਾਂਗਰਸ ਦੀ ਗੱਲ ਦੇਖੋ, ਇਹ ਕਹਿ ਰਹੇ ਨੇ ਅਸਲ ਦੇ ਵਿੱਚ ਅਹੁਦਿਆਂ ਦੇ ਭੁੱਖੇ ਨੇ। ਫਿਰ ਤੁਸੀਂ ਉਦਾਹਰਣ ਸਥਾਪਿਤ ਕਰ ਦਿਓ, ਕੈਪਟਨ ਅਮਰਿੰਦਰ ਸਿੰਘ ਤਾਂ ਇਹ ਵੀ ਕਹੀ ਜਾਂਦਾ ਵੀ ਅਗਲੀ ਵਾਰ ਵੀ ਮੈਂ ਮੁੱਖ ਮੰਤਰੀ ਬਣੂ, ਉਹ ਕਹਿ ਰਿਹਾ ਮੈਨੂੰ ਅਹੁਦੇ ਦੀ ਭੁੱਖ ਨਹੀਂ, ਮੈਂ ਸੀਐਮ ਛੱਡੀ ਨਵਾਂ ਚੁਣ ਲਓ ਮੀਟਿੰਗ ਸੱਦ ਕੇ ਦੁਬਾਰੇ। ਸੋ ਇਸ ਕਰਕੇ ਇਹ ਕਹਿਣੀ ਦੀ ਬੰਦੇ ਦਾ ਰੌਲਾ ਜੀ ਅਹੁਦੇ ਦੀ ਭੁੱਖਾ, ਤੁਸੀਂ ਵਿਚਾਰਾਂ ਦੀ ਲੜਾਈ ਤੋਂ ਭੱਜਦੇ ਹੋ, ਉਹਨਾਂ ਤੋਂ ਟਾਲਦੇ ਹੋ। ਨਵਜੋਤ ਸਿੰਘ ਸਿੱਧੂ ਦੇ ਵਿਚਾਰਾਂ ਬਾਰੇ ਕੋਈ ਨੀ ਬੋਲੂ ਇਹਨਾਂ ਦੇ ਵਿੱਚੋਂ, ਹਾਲਾਂਕਿ ਉਹਦੀ ਵਿਚਾਰਾਂ ਦੀ ਲੜਾਈ ਆ, ਬਾਕੀ ਗੱਲਾਂ ਬੰਦੇ ਤੇ ਬੰਦੇ ਦੇ ਵਿਰੋਧੀ ਬਣ ਜਾਂਦੇ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ ਜੀ, ਕੈਪਟਨ ਅਮਰਿੰਦਰ ਸਿੰਘ ਤੋਂ ਵੱਡਾ ਮੌਕਾ ਪ੍ਰਸਤ ਕੌਣ ਹੋ ਸਕਦਾ, ਕਿੰਨੀਆਂ ਪਾਰਟੀਆਂ ਚੋਂ ਕਿੱਥੇ ਆਇਆ। ਹੁਣ ਕੱਲਾ ਨਵਜੋਤ ਸਿੰਘ ਸਿੱਧੂ ਕਹਿੰਦੇ ਆ, ਕਾਂਗਰਸ ਪਾਰਟੀ ਦੇ ਗਲ ਚ ਗੋਡਾ ਦੇ ਕੇ ਉਹਨੇ ਪ੍ਰਧਾਨਗੀ ਲਈ ਤੇ ਮੁੱਖ ਮੰਤਰੀਸ਼ਿਪ ਲਈ, ਜੇ ਉਹ ਨਹੀਂ ਭੁੱਖਾ ਸੀ ਉਹਦੇ ਦਾ, ਉਹ ਕਾਹਦੀ ਖਾਤਰ ਕਰ ਰਿਹਾ ਸੀ ਸਾਰਾ ਕੁਛ ਆਪਣੀਆਂ ਕੱਚ ਚ ਦੂਜੇ ਦੇ ਹੱਥ ਚ। ਇਹਦੇ ਨਾਲ ਨਾ ਤਾਂ ਵਿਚਾਰ ਮਿੱਤਰਨ ਨੇ, ਨਾ ਪੰਜਾਬ ਦਾ ਭਲਾ ਹੋਣਾ, ਪੰਜਾਬ ਦੇ ਮੁੱਦਿਆਂ ਦੀ ਗੱਲ, ਚਾਹੇ ਆਪਾਂ ਕਹਿੰਦੇ ਨੀਤ ਚਾਹੀਦੀ ਆ ਜੀ, ਨੀਤ ਦਾ ਪਤਾ ਨੀਤੀ ਚੋਂ ਲੱਗੂ ਨਾ ਜੀ, ਤੁਹਾਡੀਆਂ ਨੀਤੀਆਂ ਕੀ ਨੇ, ਜਿਹੜੀਆਂ ਨੀਤੀਆਂ ਉਹ ਪੇਸ਼ ਕਰ ਰਿਹਾ। ਹੁਣ ਆਰਾਮ ਨਾਲ ਆਪਾਂ ਕਹਿੰਦਾ ਕਿਸਾਨ ਅੰਦੋਲਨ ਬਾਰੇ ਕੱਖ ਨੀ ਬੋਲਿਆ ਜੀ, ਜਿੰਨੀਆਂ ਮੀਟਿੰਗਾਂ, ਜਿੰਨਾ ਅਲਟਰਨੇਟਿਵ ਨਵਜੋਤ ਸਿੰਘ ਸਿੱਧੂ ਨੇ ਕਿਸਾਨ ਅੰਦੋਲਨ ਬਾਰੇ ਪੇਸ਼ ਕੀਤਾ, MSP ਕੀ ਹੋ ਸਕਦੀ ਆ, ਇਹਨਾਂ ਤੋਂ ਕੋਈ ਬੋਲਦਾ ਵੀ ਪਾਕਿਸਤਾਨ ਨਾਲ ਬਾਰਡਰ ਖੋਲਣਾ ਚਾਹੀਦਾ, ਇਹਨਾਂ ਤੋਂ ਕੋਈ ਬੋਲਦਾ MSP ਡਾਈਵਰਸ਼ਨ ਹੋਣੀ ਚਾਹੀਦੀ ਆ, ਇਹਨਾਂ ਤੋਂ ਕੋਈ ਬੋਲਦਾ ਕਾਰਪੋਰੇਸ਼ਨਾਂ ਬਣਨੀਆਂ ਚਾਹੀਦੀਆਂ ਨੇ, ਕਿਉਂਕਿ ਜੇ ਵਿਚਾਰਾਂ ਬਾਰੇ ਬੋਲਣਗੇ ਤਾਂ ਨਵਜੋਤ ਸਿੰਘ ਸਿੱਧੂ ਦੀ ਹਮਾਇਤ ਹੁੰਦੀ ਆ। ਚਲੋ ਮਾਲੀ ਸਾਹਿਬ, ਮਾਲੀ ਸਾਹਿਬ ਤੁਹਾਡੀ ਬੜੀ ਸਮਝ ਹੈਗੀ ਆ, ਮਾਲੀ ਸਾਹਿਬ ਤੁਹਾਡੀ ਬੜੀ ਸਮਝ ਹੈਗੀ ਆ। ਪ੍ਰਤਾਪ ਸਿੰਘ ਬਾਜਵਾ ਤੇ ਨਵਜੋਤ ਸਿੰਘ ਸਿੱਧੂ ਪਿੱਛੇ ਕੌਣ ਖੜਾ ਸਰ, ਹਾਈਕਮਾਂਡ ਖੜੀ ਆ ਜਾਂ ਨਹੀਂ ਖੜੀ? ਦੇਖੋ ਜੀ, ਹਾਈ ਕਮਾਂਡ ਆ ਜਿਹੜੀ ਉਹ ਇਸ ਰੂਪ ਚ ਖੜੀ ਆ, ਕੈਪਟਨ ਤੇ ਉਹਨਾਂ ਨੂੰ ਤਸੱਲੀ ਨਹੀਂ ਵੱਜ ਰਹੀ, ਉਹਦੇ ਆਧਾਰ ਤੇ ਨਵੀਂ ਚੋਣ ਲੜ ਕੇ ਜਿੱਤਣ ਦੀ ਗਰੰਟੀ ਨਹੀਂ ਉਹਨਾਂ ਨੂੰ ਬਣ ਰਹੀ, ਇਸ ਕਰਕੇ ਜਿਹੜਾ ਵਿਰੋਧੀ ਵਿਚਾਰ ਆ ਰਿਹਾ ਉਹਨਾਂ ਨੂੰ ਵਿਚਾਰ ਰਹੀ ਆ, ਉਹਨੂੰ ਖੁੱਲ ਦੇ ਰਹੀ ਆ, ਕਾਂਗਰਸ ਅੰਦਰ ਚਰਚਾ ਚੱਲ ਰਹੀ ਆ। ਪਿੱਛੇ ਖੜਨ ਦਾ ਮਤਲਬ ਇਹੀ ਹੁੰਦਾ ਵੀ ਕੈਪਟਨ ਦੇ ਇੰਨਾ ਕਹਿਣ ਦੇ ਬਾਵਜੂਦ ਨਵਜੋਤ ਸਿੱਧੂ ਦੇ ਖਿਲਾਫ ਉਹਨੂੰ ਕਾਂਗਰਸ ਪਾਰਟੀ ਚੋਂ ਹਾਈਕਮਾਂਡ ਚੋਂ ਕੋਈ ਹੁੰਗਾਰਾ ਨਹੀਂ ਮਿਲਿਆ, ਇਹਨੂੰ ਤੁਸੀਂ ਪਿੱਛੇ ਖੜਾ ਲਾ ਲਓ। ਚਲੋ ਬਹੁਤ ਧੰਨਵਾਦ ਮਾਲੀ ਸਾਹਿਬ, ਤੁਹਾਡਾ ਖੜਿਆਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਬਰਸਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਵਕਤ ਨਹੀਂ ਦੇ ਸਕਿਆ ਮੈਂ ਅਖੀਰ ਵਿੱਚ ਤੁਹਾਨੂੰ, ਕਲੀਅਰ ਸਾਹਿਬ ਤੁਹਾਡਾ ਬਹੁਤ ਧੰਨਵਾਦ। ਅਸੀਂ ਸਾਰੇ ਸਵਾਲ ਕਰ ਲਏ, ਸਵਾਲ ਵਿਚਾਰ ਦਾ ਬੰਦਿਆਂ ਦਾ ਨਹੀਂ ਹੈਗਾ, ਪਰ ਸਵਾਲ ਇਹਨਾਂ ਦੀ ਹੋਣ ਦਾ ਵੀ ਨਹੀਂ, ਸਵਾਲ ਪੰਜਾਬ ਦੀ ਹੋਣ ਦਾ, ਅਤੇ ਉਹ ਸਵਾਲ ਲਗਾਤਾਰ ਪੁੱਛੋ, ਪੰਜਾਬ ਦੇ ਮੁੱਦੇ ਚੁੱਕੋ, ਜਿਹੜਾ ਪੰਜਾਬ ਦੇ ਮੁੱਦੇ ਚੁੱਕਦਾ ਉਹਦੀ ਚਰਚਾ ਕਰੋ। ਬਹੁਤ ਧੰਨਵਾਦ।